तो देख रहे हो जस टीवी, मैं केपी सिंह तुहाडा स्वागत करदा। व्यापार कित्थे कित्थे आसान है ते किवें आसान किया जाए, ये सारिया सरकारां कोशिशां करदियां, इन्वेस्टमेंट प्लान भी बनाउंदियां हैगियां। उस तो बाद यह रैंकिंग है जिहड़ी, उह पैमाना जिहड़ा तय किया जाता कि किहड़ा सूबा जां किहड़ा देश है, किहड़ा मुल्क है, वह व्यापार दे विच सौखा हैगा, जिथे सिंगल विंडो सिस्टम हैगा, जिथे आसानी नाल सारी चीज़ां मुहैया हो जांदियां। इहदे कोई मापदंड हैगे, पैमाने हैगे, पर इस ते राजनीति भी हुंदी है। तो इहदे लई राजनीति करन दी जरिया बनाया ईज़ ऑफ डूइंग बिजनेस रैंकिंग। इसे मुद्दे ते जो रैंकिंग सामने आती है तो प्रधानमंत्री नरेंद्र मोदी जो मलोट होते हैं तो एक बयान देंगे, पंजाब सरकार तो सवाल पूछने चाहिए, पंजाब की जनता को कहते हैं। तो उस करके सवाल असी पूछ रहे हैं कि जे पंजाब 20वें नंबर पर हैगा तो व्यापार में पंजाब कैप्टन क्यों नहीं है। कारोबार च कौन कितने अज बहस क्यों कर रहे हैं? बहस इस करके कर रहे हैं कि ईज़ ऑफ डूइंग बिजनेस रैंकिंग से पीएम के पंजाब बारे बयान से सियासत बाकी है। मलोट रैली में पीएम मोदी ने पंजाब की 20वीं रैंकिंग से सूबा सरकार को लम्बे हाथी लिया। साल 2017 लई जारी की रैंकिंग में हरियाणा ने सुधार किया, पंजाब पछड़ गया। 2015 च पंजाब पहले नंबर पर सी, 2016 में दूजे नंबर पर, 2017 में 20वें थां पर पहुँच गया पंजाब। ताज़ा रैंकिंग में आंध्र प्रदेश पहले, तेलंगाना दूजे ते, हरियाणा तीजे थां पर है। 12 सुधार खेत्र संबंधी 372 सिफारिशों पर आधारित है बिजनेस रिफॉर्म एक्शन प्लान। 78 बिंदुओं से व्यापारियों के प्रतिक्रम आधार बना लई गई सी रैंकिंग। तो सवाल इस बहस के पुछांगे, सवाल यह पुछांगे कि निवेश करने उत्तर भारत किहड़े सूबे का माहौल सब तो वध मफीद है। तो इस सवाल तो नाल पहला सब तो पहला सुन लीए कि भारत के प्रधानमंत्री नरेंद्र मोदी मलोट में आके कहते की है। कल जो ईज ऑफ डूइंग बिजनेस वर्ल्ड बैंक के साथ मिलकर के जो रिपोर्ट प्रकट हुई है उसमें हरियाणा प्रांत ने पूरे देश में बहुत बड़ी छलांग लगा करके तीसरे नंबर पर पहुंच गए हैं। मैं इसके लिए मनोहर लाल जी खट्टर को, उनकी सरकार को और हरियाणा की जनता को बहुत बहुत बधाई देता हूं। और मैं पंजाब के लोगों से कहना चाहता हूं कि पंजाब के लोग जरा यहां की सरकार को जरा पूछो तो, कांग्रेस को जरा पूछो तो कि वर्ल्ड बैंक ने जो रिपोर्ट दी है उसमें पंजाब क्यों पिछड़ गया। बादल साहब जहां छोड़ करके गए थे वहां से गिरता ही चला जा रहा है, गिरता ही चला जा रहा है। जरा पंजाब की जनता इनसे भी जरा जवाब मांगे कि आपने इतने कम समय में पंजाब का क्या हाल करके रख दिया है। खास पैनल साडा मौजूद है, व्यापार में पंजाब कैप्टन क्यों नहीं, डॉक्टर एसी वैद अर्थशास्त्री तौर पर साडा मौजूद रहने की। वैसे थोड़ा बहुत स्वागत है ना, लंबा तजर्बा है अर्थशास्त्र को चंगी तरह समझते हैं। अरविंद मित्तल ये भारतीय जनता पार्टी नुमायंदगी करते हैं, गुरबीर पठल कांग्रेस की नुमायंदगी करते हैं, चरण सिंह बराड़ श्रोमणी अकाली दल तो ने, जसतेज सिंह आम आदमी पार्टी, सारे मेहमानों का बहुत स्वागत करते हैं। सब तो पहला स्वागत गुरबीर पठल तुहानू ही करना पैंदा। गुरबीर पठल, तुसीं पंजाब नूं पिछे करता प्रधानमंत्री साहब कह रहे हैं, तुहाडे तो पंजाब की जनता ने सवाल पूछना यह भी प्रधानमंत्री साहब कह के है, तो जवाब की है तुहाडे कोल? मेरे को बड़ा सीधा जवाब है जी, जो प्रधानमंत्री साहब कह के गए ने शायद उन्होंने पता नहीं कि पिछले 10 साल भारतीय जनता पार्टी तो श्रोमणी अकाली दल की सरकार रही है सूबे के विच, और खजाना भी खाली करके गई है, और जी गिरावट डिगदी आ रही है। साड़ी सरकार बने 16 महीने हुए जिस दे विच साडे सामने नशियां की प्रॉब्लम जिहड़ी कि पिछले 10 साल की सरकार दे विच इन्नी ज़्यादा वधी हुई है कि मेन मुद्दा बनी हुई है, उन्हों कंट्रोल करने लिए असी हर मुहैया कार्रवाई जिहड़ी है कर रहे हैं। खजाने खाली की जिहड़ी बड़ी वड्डी समस्या वो साडे सामने रखेगी, असी एक एक करके उन्हों ठीक भी कर रहे हैं, जिहड़े असी वादे किए हुए हैं उन्हों भी पूरे करने की कोशिश कर रहे हैं। 10 साल की सरकार की नाकामी गिना के तुसी आपदी नाकामी नूं छुपाउंदे रहोगे गुरबीर पठल? तुसी ये देखो जी, पहले ही 7-8 महीनों के जिहड़ी असी करजे वाली गल करी सी उहदे चो कुछ हिस्सा करजे असी माफ़ करे, जबकि खजाना साडा खाली से असी किसी तरीके भी उन्होंने जनरेट करिया जी, किसी भी तरीके उस मसले की जिहड़ी सब तो वड्डी प्रॉब्लम सी उहदी शुरुआत असी करी। फिर तुसी नशे दे मुद्दे की गल करते हैं, ये तो STF बनी, किन्ने अफसर तुसी देखे है सस्पेंड होए है, और किन्ने ही सख्त तरीके कदम चके गए कि इस टाइम। मेरे सवाल का जवाब नहीं है जी,
जे तुसीं बिजनेस दी गल करो, आपां इत्थे बिजनेस दी गल कर रहे हां, बिजनेस इन्ना ज़्यादा डाउन हो गया पिछले 10 साल दे विच, क्योंकि हरेक वड्डी फर्म तो हिस्सा मंगदी सी बादल सरकार। जे तुसीं देखो, चाहे एवन साइकिल वाले नूं देख लो, बोन ब्रेड, अपने एग्जाम्पल्स ने सामने जिहड़े इत्थों इंडस्ट्रियां चक के लिजाण लई। सबूत है कि तुहाडे कोल इन्हां चीज़ां ते? ਇਹ ਗੱਲ ਇੱਕ ਜਦ ਤੱਕ ਹਿੱਸਾ ਮੰਗਦੇ ਸੀਗੇ। ਦੇਖੋ, ਕੋਈ ਵੀ ਬੰਦਾ ਇਨਵੈਸਟ ਕਰਨ ਨੂੰ ਤਿਆਰ ਨਹੀਂ ਸੀ। ਆ ਰਿਹਾ ਜਾਂਦੇ ਬਰਾਟ, ਹਾਂਜੀ, ਕੋਈ ਵੀ ਬੰਦਾ ਪੰਜਾਬ 'ਚ ਇਨਵੈਸਟ ਕਰਨ ਨੂੰ ਤਿਆਰ ਨਹੀਂ ਸੀ। ਅਸੀਂ ਸਰਕਾਰ ਬਣਨ 'ਤੇ ਅੰਬਾਨੀ ਸਾਹਿਬ ਕੋਲ ਵੀ ਗਏ, ਹੋਰ ਵੀ ਕਈ ਜਿਹੜੇ ਵੱਡੇ ਜਿਹੜੇ ਬਿਜ਼ਨਸ ਦੇ ਜਿੰਨੇ ਇਹ ਹੈ, ਕਈਆਂ ਨਾਲ ਅਸੀਂ ਤਾਲਮੇਲ ਵਧਾਇਆ। ਤੁਹਾਡੇ ਕੋਲ ਆ ਜਾਣਗੇ? ਦੇਖੋ, ਅਸੀਂ ਉਹਨਾਂ ਨੂੰ ਪ੍ਰਸਤਾਵ ਰੱਖ ਕੇ ਆਏ ਹਾਂ ਕਿ ਤੁਸੀਂ ਆਪਣਾ ਜਿਹੜਾ ਬਿਜ਼ਨਸ ਹੈ ਪੰਜਾਬ ਦੇ ਵਿੱਚ ਐਕਸਪੈਂਡ ਕਰੋ, ਇੱਥੇ ਇਨਵੈਸਟਮੈਂਟ ਕਰੋ, ਅਸੀਂ ਜੋ ਉਹਨਾਂ ਦੀਆਂ ਸਹੂਲਤਾਂ ਵੱਧ ਤੋਂ ਵੱਧ ਉਸ ਲਈ ਦੇ ਸਕਾਂਗੇ। ਚੰਜੀ ਬਰਾੜ ਜੀ, ਤੁਹਾਡੇ ਕੰਡੇ ਬੀਜੋ ਹੋਏ, ਇਸੇ ਕਰਕੇ 20ਵੇਂ ਨੰਬਰ 'ਤੇ ਪੰਜਾਬ। ਦੇਖੋ, ਮੈਂ ਇੱਕ ਗੱਲ ਕਹਾਂ ਕਿ ਮੇਰੇ ਵੀਰ ਨੇ ਭੱਠਲ ਸਾਹਿਬ, ਇਹਨਾਂ ਨੂੰ ਅਸਲੀਅਤ ਦੇ ਨੇੜੇ ਤੇੜੇ ਕੋਈ ਜਾਣਕਾਰੀ ਹੈ ਨਹੀਂ ਗੀ। ਵੱਡੀ ਗੱਲ ਇਹ ਹੈਗਾ ਕਿ ਜਿਹੜੀਆਂ ਗੱਲਾਂ ਦਾ ਇਹ ਗੱਲ ਕਰਦੇ ਕਿ 10 ਸਾਲਾਂ ਦੇ ਵਿੱਚ ਇਹਨਾਂ ਨੇ ਲੁਟਾ ਤਾ, ਕਿਧਰੇ ਐਲੀਗੇਸ਼ਨ ਵੱਡੇ ਲਾ ਤੇ ਕਿ ਹਿੱਸੇ ਮੰਗਦੇ ਸੀ, ਮੈਂ ਇਸ ਮੇਰੇ ਵੀਰ ਨੂੰ ਯਾਦ ਕਰਾਵਾਂ ਵੀ 2015 ਦੇ ਵਿੱਚ ਵਰਲਡ ਬੈਂਕ ਨੇ ਇੱਕ ਨੰਬਰ 'ਤੇ ਘੋਸ਼ਿਤ ਕੀਤਾ ਸੀ, ਅਤੇ ਜੇ ਹਿੱਸੇ ਮੰਗਦੇ ਸੀ ਜਾਂ ਇਨਵੈਸਟਮੈਂਟ ਨਹੀਂ ਹੋਈ ਸੀ ਤਾਂ ਫਿਰ ਇੱਕ ਨੰਬਰ 'ਤੇ ਕਿਵੇਂ ਆ ਗਏ? ਅਤੇ ਅੱਜ ਕਿਹੜੀ ਬਿੱਲੀ ਸੂੰਗੀ ਸਾਡੇ ਐਡੀ ਛੇਤੀ ਪੰਜਾਬ ਨੂੰ? ਅਸਲੀਅਤ ਗੱਲ ਇਹ ਹੈਗੀ ਹੈ ਕਿ ਕੈਪਟਨ ਸਾਹਿਬ ਦਾ ਸਰਕਾਰ ਚਲਾਉਣ ਨਹੀਂ ਕੋਈ ਧਿਆਨ ਨਹੀਂ ਹੈ, ਅਤੇ ਨਾ ਹੀ ਕੋਈ ਕੈਪਟਨ ਸਾਹਿਬ ਨੇ 16 ਮਹੀਨੇ ਜੇ ਹੋਏ ਆ, 16 ਮਹੀਨਿਆਂ ਦੇ ਵਿੱਚ ਕੋਈ ਇੱਕ ਇਨਵੈਸਟਮੈਂਟ ਦੱਸ ਦੇਣ, ਜਿਹੜੀ ਕਿ ਦੱਸਦੇ ਸੀ ਕਿ ਹਰ ਰੋਜ਼ ਇੱਕ ਫੈਕਟਰੀ ਦਾ ਅਸੀਂ ਉਦਘਾਟਨ ਕਰਿਆ ਕਰਾਂਗੇ। ਇੱਥੇ ਤਾਂ ਕੋਈ 1.5 ਸਾਲ 'ਚ ਵੀ ਕੋਈ ਫੈਕਟਰੀ ਦਾ ਉਦਘਾਟਨ ਨਹੀਂ ਹੋਇਆ। ਜਿਹੜੀਆਂ ਕੋਈ ਸਾਡੇ ਵੇਲੇ ਕੋਈ ਮਾੜੇ ਮੋਟੇ ਕੀਤੇ ਕੰਮ ਸੀ, ਉਹਨਾਂ ਦੇ ਤਾਂ ਜ਼ਰੂਰ ਇੱਕ ਦੋ ਥਾਂ 'ਤੇ ਫੀਤੇ ਕੱਟੇ ਆ, ਵਰਨਾ ਇੱਕ ਵੀ ਕੰਮ ਐਸਾ ਕੈਪਟਨ ਸਾਹਿਬ ਗਣਾ ਨਹੀਂ ਸਕਦੇ। ਫਿਰ ਵਰਲਡ ਬੈਂਕ ਨੇ ਕਿਉਂ ਸਾਨੂੰ ਇੱਕ ਨੰਬਰ ਗ੍ਰੇਡ ਦਿੱਤਾ? ਇਹ ਇੱਕ ਮੈਂ ਬੇਨਤੀ ਕਰਾਂ, 1.5 ਸਾਲ ਹੋ ਚੱਲਿਆ ਸਰਕਾਰ ਬਣੀ ਨੂੰ, ਇਹ ਆਪੋਜੀਸ਼ਨ ਵਾਲੇ ਮੋੜ 'ਚੋਂ ਹੀ ਨਹੀਂ ਨਿਕਲ ਕੇ ਹਲੇ ਤੀਕ ਬਾਹਰ ਆ ਰਹੇ, ਮਤਲਬ ਹਲੇ ਵੀ ਆਪੋਜੀਸ਼ਨ ਵਾਲੀਆਂ ਗੱਲਾਂ ਕਰੀ ਜਾਂਦੇ ਆ। ਜੇ ਭਾਈ ਕੋਈ ਹਿੱਸਾ ਮੰਗਦਾ ਸੀ ਤੇ ਕਾਨੂੰਨ ਤੁਹਾਡੇ ਕੋਲ ਆ, ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਕਰੋ, ਕਿਉਂ ਐਵੇਂ ਆਪਾਂ ਲੋਕਾਂ ਨੂੰ ਗੁੰਮਰਾਹ ਕਰਨ ਵਾਲੀ ਗੱਲ ਕਰਦੇ ਹਾਂ? ਇਸ ਕਰਕੇ ਮੈਂ ਬੇਨਤੀ ਇਹ ਕਰਾਂ ਕਿ ਪੰਜਾਬ ਵੰਨੀ ਕੋਈ ਕਿਸੇ ਮੰਤਰੀ ਜਾਂ ਸਰਕਾਰ ਦਾ ਕੋਈ ਧਿਆਨ ਨਹੀਂ। ਆ ਜੇ ਇਨਵੈਸਟਮੈਂਟ ਵੰਨੀ ਜਾਂ ਦੂਜੀ ਤੀਜੀ ਧਿਆਨ ਹੋਵੇ ਤਾਂ ਪੰਜਾਬ ਦੇ ਹਾਲਾਤ ਸਾਡੇ ਇਹ ਹੈ। ਤੁਸੀਂ ਮੈਂ ਦੂਰ ਨਾ ਜਾਓ, ਨੇੜੇ ਦੀ ਗੱਲ ਕਰਦੇ ਹਾਂ, ਬਿਜਲੀ ਸਾਡੇ ਕੋਲ ਸਰਪਲਸ ਹੈ ਅਤੇ ਅਸੀਂ ਰੈਲੀ ਕਰਕੇ ਮਲੋਟ ਰਹਿ ਕੇ ਆਏ ਹਾਂ 5-6 ਦਿਨ, ਐਸੇ ਹਾਲਾਤ ਪੈਦਾ ਕੀਤੇ ਪਏ ਬਿਜਲੀ ਦੇ ਪਿੰਡਾਂ ਦੇ ਵਿੱਚ, ਸਾਰੀ ਰਾਤ ਬਿਜਲੀ ਨਹੀਂ ਆਉਂਦੀ, ਸਾਰਾ ਦਿਨ ਬਿਜਲੀ ਨਹੀਂ ਆਉਂਦੀ, ਐਡਾ ਬੁਰਾ ਹਾਲ ਕੀਤਾ ਪਿਆ। ਇਹ ਮਿਸਮੈਨੇਜਮੈਂਟ ਹੈ, ਇਸੇ ਤਰ੍ਹਾਂ ਸਾਰੀ ਸਰਕਾਰ ਦੇ ਵਿੱਚ ਸਰਕਾਰ ਚਲਾਉਣ ਲਈ ਕੈਪਟਨ ਸਾਹਿਬ ਦੀ ਮਿਸਮੈਨੇਜਮੈਂਟ ਹੈ, ਜਿਹਦੇ ਕਰਕੇ ਪੰਜਾਬ ਨੂੰ ਖਮਿਆਜਾ ਭੁਗਤਣਾ ਪੈ ਰਿਹਾ। ਰੈਂਕਿੰਗ ਅਸਲੀ ਪੈਮਾਨਾ ਹੈ? ਦੇਖੋ, ਮੈਂ ਇੱਕ ਬੇਨਤੀ ਕਰਦੇ ਹਾਂ, ਇੱਕ ਚੀਜ਼ ਦਾ ਪੈਮਾਨਾ ਨਹੀਂ ਹੋ ਸਕਦਾ। ਇਹ ਸਾਡੀ ਇਨਵੈਸਟਮੈਂਟ ਜਾਂ ਬਿਜ਼ਨਸ ਵਾਲੇ ਪਾਸੇ ਪੈਮਾਨਾ ਹੈਗਾ, ਪਰ ਜਦੋਂ ਤੁਸੀਂ ਬਾਕੀ ਚੀਜ਼ਾਂ ਵੀ ਚੈੱਕ ਕਰੋਗੇ ਤਾਂ ਉਦੋਂ ਵੀ ਮਾੜਾ ਹਾਲ ਹੋਈ ਜਾਂਦਾ। ਮੈਂ ਤੁਹਾਨੂੰ ਰੈਂਕਿੰਗ ਵਰਲਡ ਬੈਂਕ ਦੀ ਮੋਦੀ ਸਾਹਿਬ ਨੇ ਦੱਸਤੀ ਹੈ, ਅਤੇ ਮੈਂ ਤੁਹਾਨੂੰ ਪਿੰਡਾਂ ਵਾਲੀ ਰੈਂਕਿੰਗ ਦੱਸਤੀ ਜਿੱਥੇ ਮਤਲਬ 8-8 ਘੰਟੇ ਲੋਕ ਮੱਛਰ ਦੇ ਵਿੱਚ ਤੜਫੀ ਜਾਂਦੇ, ਉਹ ਵੀ ਰੈਂਕਿੰਗ ਤੁਹਾਡੇ ਸਾਹਮਣੇ ਦੱਸਤੀ। ਆਮ ਆਦਮੀ ਪਾਰਟੀ ਦਾ ਕੀ ਟੇਕ ਹੈ ਇਸ 'ਤੇ? ਆਮ ਆਦਮੀ ਪਾਰਟੀ ਦੇਖੋ, ਜਿਹੜੀ ਆ ਰੈਂਕਿੰਗ ਹੈ ਤਾਂ ਮੰਦਭਾਗੀ ਹੈ ਪੰਜਾਬ ਵਾਸਤੇ। ਹੁਣ ਇੱਥੇ ਹੁਣ ਦੋਨੋਂ ਗੱਲਾਂ ਹੀ ਸਹੀ ਹੈ, ਭੱਠਲ ਸਾਹਿਬ ਨੇ ਜੋ ਕਿਹਾ ਉਹ ਵੀ ਸਹੀ ਹੈ, ਜੋ ਬਰਾੜ ਸਾਹਿਬ ਨੇ ਕਿਹਾ ਉਹ ਵੀ ਸਹੀ ਹੈ। ਮਤਲਬ ਜੇ ਅਸੀਂ ਸ਼ੇਅਰ ਦੀ ਗੱਲ ਕਰੀਏ ਕਿ ਹਾਂ, ਪਿਛਲੇ ਅਕਾਲੀ ਦਲ ਦਾ ਹਰ ਇੱਕ 'ਚ ਸ਼ੇਅਰ ਸੀਗਾ, scroll.in ਦੇ ਉੱਪਰ ਅੱਜ ਵੀ ਆਰਟੀਕਲ ਪਿਆ ਹੋਇਆ, ਉਹਦਾ ਆਰਟੀਕਲ ਦੀ ਹੈਡਿੰਗ ਆਈ ਸੀਗੀ ਹਾਊ ਐਵਰੀ ਬਿਜ਼ਨਸ ਇਨ ਪੰਜਾਬ ਲੀਡਸ ਟੂ ਦੀ ਅਕਾਲੀ ਦਲ, ਠੀਕ ਹੈ ਨਾ। ਸੋ ਇਹਨਾਂ ਦਾ ਨਾਮ ਵੀ ਦੱਸਦੇ ਭੱਠਲ ਸਾਹਿਬ ਨੇ ਕਿ ਵੀ ਕਿਹੜੀ ਕਿਹੜੀ ਫੈਕਟਰੀ 'ਚ ਹਿੱਸਾ ਸੀਗਾ। ਪੁਰਾਣੀ ਸਿਆਸਤ ਸਿੱਖੀ ਹੋਈ ਹੈ ਨਾ, ਮੈਨੂੰ ਸਿਆਸਤ ਕਰਨ ਦਾ ਸ਼ੌਂਕ ਹੈ, ਸਿੱਧੀ ਜਿਹੀ ਗੱਲ ਤੁਹਾਨੂੰ ਦੱਸ ਦਿੰਦਾ, ਮੈਂ ਤਾਂ ਤੱਥਾਂ 'ਤੇ ਗੱਲ ਕਰਦਾ, ਜੇ ਮੈਨੂੰ ਤੱਥਾਂ 'ਤੇ ਤੁਸੀਂ ਗਲਤ ਕਰ ਦੋਗੇ ਜੀ ਸਦਕੇ ਮੈਂ ਤੁਹਾਡੇ ਸਾਹਮਣੇ ਇੱਥੇ ਮਾਫ਼ੀ ਮੰਗ ਲਊਂਗਾ, ਪਰ ਤੁਸੀਂ ਤੱਥਾਂ 'ਤੇ ਮੈਨੂੰ ਗਲਤ ਨਹੀਂ ਕਰ ਸਕਦੇ ਸਾਹਿਬ। ਸੁਣ ਲਓ ਬਰਾੜ ਸਾਹਿਬ, ਕਿਸ ਗੱਲ 'ਤੇ ਲਿਆਓ ਕੋਈ ਡਾਕੂਮੈਂਟ? ਬਰਾੜ ਸਾਹਿਬ ਪਲੀਜ਼ ਐਵੇਂ ਵਿੱਚ ਨਾ ਟੋਕੋ, ਭੱਠਲ ਸਾਹਿਬ ਪਰਚਾ ਦਿਓ, ਜੇ ਕਿਸੇ ਨੇ ਹਿੱਸਾ ਹੈਗਾ ਤਾਂ ਮੈਂ ਮਰੀ ਜਾਂਦਾ। ਗੱਲ ਸੁਣੋ, ਝੂਠ ਨਾ ਨਾ ਬੋਲੋ ਇਹ ਹਰ ਗੱਲ ਵਿੱਚ, ਚੁਬਾਏ ਝੂਠ ਬੋਲਣ ਤੋਂ ਤੁਸੀਂ ਗੱਲ ਹੀ ਨਹੀਂ ਕਰਦੇ। ਝੂਠ ਬੋਲ ਰਹੇ ਬਰਨਾਲੇ ਦੇ ਐਗਜ਼ਾਮਪਲ ਦਿੰਦਾ ਜੀ, ਤੁਸੀਂ
जे इन्हां ने हिस्सा पाया जे इल्जाम लगा रहे हैं हिस्सा पाना रैंकिंग विच नंबर वन हो जाता पंजाब नहीं पहली गल है केबी जी मैं थोड़ी गल नु भी मोड़दा हां साबित कर देन असि सियासत छड़ देंगे हां पंजाबी जी कहना बोन ब्रेड दी गल कीती है जां जेड़े A1 साइकिल दी गल कीती है किसी ने भी कीती है साबित कर देन जे एक पैसे दा भी असि सियासत छड़ देंगे चैलेंज कबूल है जस्टिस सिंह तुहानू देखो मैं जो थोनू कह रहे गल सीधी सुनने बिच ना बोली जाओ ब्रार साहब ब्रार साहब बस एवे बिच ना बोली जाओ जे सच्चाई है कौड़ी लगदी है ताई तुसी नच्चा बोल रहे हो यार फेर होई गल नहीं ओ सारे नु पता है जेड़े जेड़े व्यूअर्स ने ओ भी देख रहे फेर हो जाए ए डट रहे सी मैं ब्रेक नहीं ब्रेक जल्दी मैं बहुत जाओ जी इन्वेस्टमेंट वाला जे जे हिस्सा पाया भी हैगा किसी ने मैनु उस वाला जवाब दो हां ये डिबेट नु डिबेट वांगू प्लीज लवो ਜਿਹਨੂੰ ਹਰ ਇੱਕ ਨੂੰ ਅਪਰਚੁਨਿਟੀ ਦਿਓ ਕਿ ਉਹ ਆਪਣੀ ਗੱਲ ਕਹਿ ਸਕੇ ਜੇ ਤੁਸੀਂ ਕ੍ਰਿਟੀਸਾਈਜ਼ ਕਰਨਾ ਤੇ ਤੁਹਾਨੂੰ ਟਾਈਮ ਮਿਲੂਗਾ ਉਦੋਂ ਤੁਸੀਂ ਕ੍ਰਿਟੀਸਾਈਜ਼ ਕਰ ਲਓ ਲੇਕਿਨ ਗੱਲ ਤਾਂ ਵੀ ਇਹੋ ਜਿਹੀ ਕਰੋ ਕਿ ਲੱਗੇ ਕਿ ਡਿਬੇਟ ਹੋਈ ਹੈ ਇਹ ਲੜਾਈ ਕਰਨੀ ਆਪਾਂ ਇੱਥੇ ਆਏ ਚਲੋ ਵੈਸੇ ਆਪਾਂ ਲੜਨ ਨਹੀਂ ਦਿੰਦੇ ਮੈਨੂੰ ਇਸ ਵਾਲਾ ਦੇਖੋ ਸਰ ਗੱਲ ਇਹ ਹੈ ਮੈਂ ਪਾਉਂਦੇ ਨਾਲ ਰੈਂਕਿੰਗ ਨੰਬਰ 1 ਹੋ ਜਾਂਦਾ ਪੰਜਾਬ ਨਹੀਂ ਇਦਾਂ ਨਹੀਂ ਹੁੰਦਾ ਕਦੇ ਇਦਾਂ ਨਹੀਂ ਹੁੰਦਾ ਤੁਸੀਂ ਪੰਜਾਬ ਦੀ ਥੋੜੀ ਜੀ ਹਿਸਟੋਰੀਕਲ ਪਰਸਪੈਕਟਿਵ ਦੇਖੋ ਪੰਜਾਬ ਇੱਕ ਪ੍ਰੋਸਪਰਸ ਸਟੇਟ ਸੀ ਔਰ 66 ਤੱਕ ਬਹੁਤ ਮੱਲਾਂ ਮਾਰੀਆਂ ਪੰਜਾਬ ਨੇ ਔਰ ਉਦੋਂ ਇੰਡਸਟਰੀਅਲ ਮਾਹੌਲ ਵੀ ਸੀ ਐਗਰੀਕਲਚਰ ਦਾ ਮਾਹੌਲ ਸੀ ਗ੍ਰੀਨ ਰੈਵੋਲੂਸ਼ਨ ਆ ਗਿਆ ਸੀ ਟਰਾਂਸਪੋਰਟ ਸਿਸਟਮ ਇੰਪਰੂਵ ਹੋ ਰਿਹਾ ਸੀ ਰੋਡਸ ਬਣ ਰਹੀਆਂ ਸਨ ਪਰ ਉਹ ਜਿੰਨੇ ਵੀ ਉਦੋਂ ਪੋਲੀਟੀਸ਼ੀਅਨ ਸਨ ਉਹਨਾਂ ਨੇ ਚੁੱਪ ਚੁਪੀਤੇ ਕੰਮ ਕੀਤੇ ਇਹ ਨਹੀਂ ਕਿ ਉਦੋਂ ਵੀ ਮੁਖਾਲਫਤ ਨਹੀਂ ਸੀ ਹੁੰਦੀ ਸੀ ਪਰ ਬੜੀ ਪੋਜ਼ਿਟਿਵ ਮੁਖਾਲਫਤ ਸੀ ਹੁਣ ਬੜਾ ਅਨਫਾਰਚੂਨੇਟ ਪਾਰਟ ਹੈ ਕਿ ਮੈਨੂੰ ਪਹਿਲਾਂ ਤਾਂ ਮੈਨੂੰ ਅਫਸੋਸ ਲੱਗ ਰਿਹਾ ਕਿ ਵੀ ਪ੍ਰਾਈਮ ਮਿਨਿਸਟਰ ਵਾਸਤੇ ਸਾਰੇ ਹੀ ਸਟੇਟਾਂ ਬਰਾਬਰ ਨੇ ਚਾਹੇ ਉਹ ਪੰਜਾਬ ਹੈ ਚਾਹੇ ਹਰਿਆਣਾ ਚਾਹੇ ਹਿਮਾਚਲ ਹੈ ਚਾਹੇ ਉਹ ਦਿੱਲੀ ਹੈ ਚਾਹੇ ਉਹ ਆਂਧਰਾ ਪ੍ਰਦੇਸ਼ ਹੈ ਕੋਈ ਵੀ ਹੈ ਇਹ ਪ੍ਰਧਾਨ ਮੰਤਰੀ ਸਾਹਿਬ ਦਾ ਬਿਆਨ ਸੀ ਜਾਂ ਸਿਆਸੀ ਆਗੂ ਦਾ ਬਿਆਨ ਸੀ ਇਹ ਸਿਆਸੀ ਸੀ ਇਹ ਸਿਆਸੀ ਸੀ ਛੋਟਾ ਬ੍ਰੇਕ ਲੈਣਾ ਬ੍ਰੇਕ ਤੋਂ ਵਾਪਸ ਆਵਾਂਗੇ ਸਿਆਸੀ ਬਿਆਨ ਕਿਉਂ ਦਿੱਤੇ ਜਾ ਰਹੇ ਆ ਜੇ ਪੰਜਾਬ ਦੀ ਹਾਲਤ ਠੀਕ ਨਹੀਂ ਹੈ ਕੀ ਤਾਂ ਫਿਰ ਪੰਜਾਬ ਤੇ ਫਿਰ ਪੰਜਾਬ ਮੰਗ ਵੀ ਕਰਦਾ ਸੈਂਟਰ ਤੋਂ ਉਦੋਂ ਪੰਜਾਬ ਨੂੰ ਕਿਉਂ ਨਹੀਂ ਪਤਾ ਲੱਗਦਾ ਵਪਾਰ ਵਿੱਚ ਪੰਜਾਬ ਕੈਪਟਨ ਕਿਉਂ ਨਹੀਂ ਬ੍ਰੇਕ ਤੋਂ ਵਾਪਸ ਆ ਰਹੇ ਨਿਵੇਸ਼ ਕਰ ਲਈ ਉੱਤਰ ਭਾਰਤ 'ਚ ਕਿਹੜੇ ਸੂਬੇ ਦਾ ਮਾਹੌਲ ਸਭ ਤੋਂ ਵੱਧ ਮਫੀਤ ਹੈ ਅਤੇ ਖਾਸ ਪੈਨਲ ਸਾਡੇ ਨਾਲ ਮੌਜੂਦ ਹੈਗਾ ਅਤੇ ਇੰਡਸਟਰੀਸਟ ਵੀ ਯਾਰ ਰਮੇਸ਼ ਚਾਵਲਾ ਸਾਡੇ ਨਾਲ ਜੁੜ ਗਏ ਨੇ ਬਹੁਤ ਸਵਾਗਤ ਹੈ ਤੁਹਾਡਾ ਚਾਵਲਾ ਸਾਹਿਬ ਤੁਸੀਂ ਵੀ ਲੇਟ ਆਏ ਹੋ ਵੈਸੇ ਇੰਡਸਟਰੀ ਲੇਟ ਹੀ ਹੋ ਰਹੀ ਹੈ ਪੰਜਾਬ 'ਚੋਂ ਇਹ ਵੀ ਸਾਡੇ ਲਈ ਬੜਾ ਦੁੱਖ ਦਾ ਹੈਗਾ ਅਰਵਿੰਦ ਮਿੱਤਲ ਸਾਹਿਬ ਭਾਰਤ ਦੇ ਪ੍ਰਧਾਨ ਮੰਤਰੀ ਦੇ ਤੌਰ 'ਤੇ ਮਲੋਟ ਵਿੱਚ ਉਹ ਪਹੁੰਚੇ ਸੀ ਜਾਂ BJP ਦੇ ਆਗੂ ਦੇ ਤੌਰ 'ਤੇ ਮਲੋਟ 'ਚ ਪਹੁੰਚੇ ਸਨ KP ਜੀ ਥੋੜ੍ਹੀ ਜਿਹੀ ਗੱਲ ਮੈਨੂੰ ਟਾਈਮ ਦੇਣਾ ਮੈਂ ਦੱਸਣਾ ਚਾਹਾਂਗਾ ਜਿਹੜੀ ਰੈਂਕਿੰਗ ਕੀਤੀ ਜਾਂਦੀ ਇਹਦਾ ਮਕਸਦ ਕੀ ਹੈ ਔਰ ਕਿਵੇਂ ਕੀਤੀ ਜਾਂਦੀ ਹੈ ਮੇਰੇ ਸਵਾਲ ਦਾ ਜਵਾਬ ਦੇ ਹਾਂ ਮੈਂ ਉਸੇ 'ਚ ਦੱਸੂੰਗਾ ਇੱਥੇ ਜਵਾਬ ਦੇ ਨਾਲ ਹੀ ਦੱਸੂੰਗਾ ਤੁਹਾਨੂੰ ਠੀਕ ਹੈ ਵਰਲਡ ਬੈਂਕ ਦੇ ਨਾਲ ਮਿਲ ਕੇ ਡਿਪਾਰਟਮੈਂਟ ਆਫ ਇਨਵੈਸਟਮੈਂਟ ਪਾਲਿਸੀ ਐਂਡ ਪ੍ਰਮੋਸ਼ਨ ਜਿਹਨੂੰ ਡਿਪ ਦੇ ਨਾਮ ਦੇ ਕਹਿੰਦੇ ਆ ਇਹ ਮਿਲ ਕੇ ਇੱਕ ਰੈਂਕਿੰਗ ਬਣਾਉਂਦੇ ਆ ਉਹਦੇ 'ਚ ਉਹਨਾਂ ਨੇ 12 ਖੇਤਰਾਂ 'ਚ ਅਲੱਗ ਅਲੱਗ ਪੁਆਇੰਟ ਦਿੱਤੇ ਹੋਏ 372 ਐਕਸ਼ਨ ਪੁਆਇੰਟ ਦਿੱਤੇ ਹੈ ਇਹਨਾਂ ਨੇ ਕਿ ਜਿਨ੍ਹਾਂ ਦੇ ਉੱਤੇ ਸਟੇਟ ਗਵਰਨਮੈਂਟਸ ਨੂੰ ਆਪਣੇ ਆਪਣੇ ਲੈਵਲ 'ਤੇ ਕੰਮ ਕਰਨਾ ਜ਼ਰੂਰੀ ਹੈ ਇਹ ਇਸ ਕਰਕੇ ਦਿੱਤੇ ਜਾਂਦੇ ਆ ਤਾਂ ਕਿ ਇੱਕ ਹੈਲਦੀ ਐਟਮੋਸਫੀਅਰ ਬਣੇ ਇੱਕ ਸਟੇਟਸ ਦੇ ਵਿੱਚ ਆਪਸ 'ਚ ਕੰਪੀਟੀਸ਼ਨ ਬਣੇ ਤਾਂ ਕਿ ਹਰ ਇੱਕ ਸਟੇਟ ਆਪਣੀ ਆਪਣੀ ਸਟੇਟ ਨੂੰ ਉੱਪਰ ਵਧਾਉਣ ਦੇ ਲਈ ਅੱਗੇ ਆਉਣ ਦੇ ਲਈ ਵੱਧ ਵਧੀਆ ਬਾਰਗੇਨਿੰਗ ਇੰਡਸਟਰੀਅਲਿਸਟ ਦੇ ਨਾਲ ਚਾਹੇ ਉਹ ਡੋਮੈਸਟਿਕ ਹੋਵੇ ਚਾਹੇ ਉਹ ਇੰਟਰਨੈਸ਼ਨਲ ਹੋਵੇ ਉਹਨਾਂ ਨਾਲ ਗੱਲਬਾਤ ਕਰਕੇ ਬਾਰਗੇਨ ਕਰਕੇ ਉਹਨਾਂ ਨੂੰ ਲੈ ਕੇ ਆਪਣੀ ਸਟੇਟ 'ਚ ਆਉਣ ਔਰ ਆਪਣੀ ਸਟੇਟ ਦੇ ਵਿੱਚ ਇਨਵੈਸਟਮੈਂਟ ਨੂੰ ਪ੍ਰਮੋਟ ਕਰ ਸਕਣ ਵਧਾ ਸਕਣ ਇਸ ਵਾਸਤੇ ਇਹ ਰੈਂਕਿੰਗ ਕੀਤੀ ਜਾਂਦੀ ਹੈ ਔਰ ਉਸ ਰੈਂਕਿੰਗ ਦੇ ਤਹਿਤ ਪੰਜਾਬ ਇਹ ਠੀਕ ਹੈ 2015 'ਚ ਨੰਬਰ 1 'ਤੇ ਸੀ
2016 च नंबर दो ते सी जिहड़ा पटेल साहब ने जिक्र किया। मैं उस दे नाल उन्हां दे नाल सहमत नहीं है। जे हिस्सेदारियां इस तरीके दा जिवें कहा जांदा हुंदियां तां इन्हां हिस्सेदारियां दे नाल पंजाब कदे भी रैंकिंग च नहीं आ सकदा, क्योंकि जे एक माहौल बनिया तां उस दे नाल सिस्टम भी चलदा। मैनू याद है कि इनवैसटमेंट प्रोग्रेसिव समिट हुई सी, उस समिट दे विच असीं इह वी इह गल रखी सी कि पंजाब दे विच असीं बिजली, क्योंकि थर्मल प्लांट असीं चालू कीते सी, बिजली देंगे, सस्ती बिजली देंगे, और वह थर्मल प्लांट अज बंद पए। और उस दे नाल असीं स्किल डिवेलप जिहड़े स्किल डिवेलपमेंट सेंटर खोले सी, सिंगल विंडो सिस्टम चलता सी, असीं क्या सिंगल विंडो नहीं सिंगल ऑफिस बनावांगे। 16 दफ्तर हैं जिन्हां दे राहीं क्लीयरेंस सर्टिफिकेट लेने पैने, उस 16 दे 16 दफ्तरां दा एक एक अफसर असीं उस ऑफिस च बिठाया सी, और उत्थे ही सारियां क्लीयरेंसिस हुंदियां सी, बार बार तुहानूं किसे होर पासे नहीं सी जाणा पैंदा। उहदे उत्ते एक ऑफिसर बिठाया सी जिहड़ा सारे दा इंचार्ज सी, जे कोई दिक्कत हुंदी सी तां उह लुक आफ्टर करदा सी। ਇਹ ਸਾਰੀਆਂ ਸੀਗੀਆਂ ਜਿਹੜੀਆਂ ਕਾਰਵਾਈਆਂ ਉਸ ਵੇਲੇ ਸਰਕਾਰ ਨੇ ਕੀਤੀਆਂ ਸੀ, ਪਿਛਲੀ ਸਰਕਾਰ ਦੇ ਵਿੱਚ ਅਸੀਂ ਕੀਤੀਆਂ, ਜਿਸ ਕਰਕੇ ਰੈਂਕਿੰਗ ਨੰਬਰ 1 ਤੇ ਆਈ। ਲੇਕਿਨ ਅੱਜ ਅਸੀਂ ਲੈਂਡ ਪੂਲ ਵੀ ਬਣਾਇਆ ਸੀ ਰਾਜਪੁਰੇ ਦੇ ਵਿੱਚ। ਉਹ ਭਾਰਤ ਦੇ ਪ੍ਰਧਾਨ ਮੰਤਰੀ ਦੇ ਤੌਰ ਤੇ ਆਏ ਸੀ, ਉਹਨਾਂ ਨੇ ਇਸ ਕਰਕੇ ਇਹ ਗੱਲ ਕਹੀ ਤਾਂ ਕਿ ਲੋਕ ਇਸ ਗੱਲ ਤੇ ਵਿਚਾਰ ਕਰਨ ਕਿ ਜੇ ਹਰਿਆਣਾ 14ਵੇਂ ਨੰਬਰ ਤੋਂ 3ਰੇ ਨੰਬਰ ਤੇ ਆ ਸਕਦਾ ਤਾਂ ਪੰਜਾਬ ਆਪਣੀ ਦੂਸਰੀ ਪੋਜੀਸ਼ਨ ਜਿਹੜੀ 2016 ਚ ਸੀ ਉਹ 17 ਦੇ ਵਿੱਚ ਕਿਉਂ ਨਹੀਂ ਸੰਭਾਲ ਪਾਇਆ। ਕਿਉਂ ਜਵਾਬ ਦਿੰਦੇ ਗੁਜਰਾਤ ਪਿੱਛੇ ਕੋ ਹੋ ਗਿਆ, ਕਿਉਂਕਿ ਗੁਜਰਾਤ ਮਾਡਲ ਦੀ ਤੁਸੀਂ ਵਾਰ ਵਾਰ ਦੁਹਾਈ ਦਿੰਦੇ ਸੀਗੇ, ਉਹ ਕਿਉਂ ਨਹੀਂ ਦੱਸਦੇ ਕਿ ਮਹਾਰਾਸ਼ਟਰ ਉਦਯੋਗਿਕ ਖੇਤਰ ਮੰਨਿਆ ਜਾਂਦਾ, ਉਹ ਪਿੱਛੇ ਕੋ ਹੋ ਗਿਆ, ਉਹਦਾ ਜਵਾਬ ਕੌਣ ਦਊਗਾ? ਪੰਜਾਬ ਦਾ ਜਿਹੜਾ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਹੈ ਉਹਦੇ ਵਾਸਤੇ ਚਿੰਤਾ ਦਾ ਵਿਸ਼ਾ ਹਰ ਇੱਕ ਸਟੇਟ ਹੈ। ਫਿਰ ਜ਼ਿਕਰ ਕਰਕੇ ਜਾਂਦੇ ਨਾ ਗੁਜਰਾਤ ਦਾ ਵੀ ਜ਼ਿਕਰ ਕਰਕੇ ਜਾਂਦੇ, ਕਿਉਂਕਿ ਹਰ ਜਗ੍ਹਾ ਤੇ ਗੁਜਰਾਤ ਮਾਡਲ ਦਾ ਜ਼ਿਕਰ ਕੀਤਾ ਜਾਂਦਾ ਹੈ ਤੇ ਪੰਜਾਬ ਹਰ ਵਾਰ ਵਿਸ਼ੇਸ਼ ਪੈਕੇਜ ਮੰਗਦਾ, ਉਦੋਂ ਕਿਉਂ ਨਹੀਂ ਗੱਲ ਕਰਦੇ ਫਿਰ ਤੁਸੀਂ? ਜਿਸ ਸਟੇਜ ਤੇ ਉਹਨਾਂ ਨੇ ਇਹ ਗੱਲ ਕਹੀ ਇਸੇ ਕਰਕੇ ਕਹੀ ਕਿਉਂਕਿ ਉਹ ਪੰਜਾਬ ਦੇ ਬਾਰੇ ਚਿੰਤਿਤ ਸੀ, ਪੰਜਾਬ ਦੀ ਚਿੰਤਾ ਇਸ ਕਰਕੇ ਸੀ ਕਿਉਂਕਿ ਪੰਜਾਬ ਹਿੰਦੁਸਤਾਨ ਦਾ ਬੜਾ ਇੱਕ ਖੁਸ਼ਹਾਲ ਔਰ ਵਧੀਆ ਪ੍ਰਦੇਸ਼ ਹੈ। ਪੰਜਾਬ ਬਾਰੇ ਚਿੰਤਾ ਕਰਦੇ ਤਾਂ ਫਿਰ ਸਪੈਸ਼ਲ ਪੈਕੇਜ ਦੋ ਨਾ ਪੰਜਾਬ ਨੂੰ, ਜੇ ਪੰਜਾਬ ਬਾਰੇ ਚਿੰਤਾ ਹੈਗੀ ਮਿੱਤਰ ਸਾਹਿਬ। ਪੰਜਾਬ ਦੀ ਸਰਕਾਰ ਦੇ ਵਾਸਤੇ ਜਿਹੜੀ ਜ਼ਿੰਮੇਵਾਰੀ ਹੈ 372 ਪੁਆਇੰਟਸ ਦੇ ਵਿੱਚੋਂ 372 ਪੁਆਇੰਟ ਚੋਂ ਤੁਹਾਨੂੰ ਮੈਂ ਦੱਸਦਾ ਸਿਰਫ 45% ਪੁਆਇੰਟਸ ਹੈ ਜਿਹੜੇ ਪੰਜਾਬ ਨੇ ਕਵਰ ਕੀਤੇ ਹੈ, ਬਾਕੀ 55% 78 ਬਿੰਦੂਆਂ ਤੇ ਤੋਂ ਪਹਿਲਾਂ ਵੀ ਸਵਾਲ ਹੁੰਦੇ ਸੀ, 78 ਬਿੰਦੂਆਂ ਤੋਂ ਪਹਿਲਾਂ ਵੀ ਸਵਾਲ ਹੁੰਦੇ ਸੀ 78 ਬਿੰਦੂਆਂ ਤੇ। ਜੇ ਪੰਜਾਬ ਜਿਹੜੇ ਪੁਆਇੰਟ ਸੀਗੇ ਕਵਰ ਕੀਤੇ ਸੀ ਤਾਂ ਨੰਬਰ 1 ਤੇ ਆਇਆ ਸੀ। ਪੰਜਾਬ ਦੀ ਸਰਕਾਰ ਨੂੰ ਚਤਨ ਕਰਨ ਵਾਸਤੇ ਮੇਰੇ ਸਵਾਲ ਦਾ ਜਵਾਬ ਹਜੇ ਨਹੀਂ ਦੇ ਰਹੇ। ਪ੍ਰਾਈਮ ਮਿਨਿਸਟਰ ਨੇ ਪ੍ਰਾਈਮ ਮਿਨਿਸਟਰ ਚਲੋ ਇੱਕ ਪੰਜਾਬੀ ਹੋਣ ਦੇ ਨਾਤੇ ਮੈਨੂੰ ਦੱਸ ਦਿਓ, ਪੰਜਾਬ ਨੂੰ ਸਪੈਸ਼ਲ ਪੈਕੇਜ ਚਾਹੀਦਾ ਨਹੀਂ ਚਾਹੀਦਾ? ਮੈਨੂੰ ਆਪਣੀ ਗੱਲ ਮਿੱਤਲ ਸਾਹਿਬ ਪੰਜਾਬ ਨੂੰ ਸਪੈਸ਼ਲ ਪੈਕੇਜ ਚਾਹੀਦਾ ਕਿ ਨਹੀਂ ਚਾਹੀਦਾ? ਜਿਹੜਾ ਤੁਸੀਂ ਮੁੱਦਾ ਰੇਜ਼ ਕੁਐਸਚਨ ਮੇਰੇ ਕੋਲ ਰੇਜ਼ ਕੀਤਾ ਮੈਨੂੰ ਉਹਦਾ ਆਨਸਰ ਦੇਣ ਦਿਓ। ਪੰਜਾਬ ਨੂੰ ਅੱਗੇ ਲੈ ਕੇ ਆਉਣਾ, ਪੰਜਾਬ ਨੂੰ ਸਰਕਾਰ ਨੂੰ ਕਾਰਵਾਈ ਵਾਸਤੇ ਚਤਨ ਕਰਨ ਵਾਸਤੇ ਉਹਨਾਂ ਨੇ ਇਹ ਬਤੌਰ ਪ੍ਰਧਾਨ ਮੰਤਰੀ ਇਹ ਗੱਲ ਕਹੀ, ਇਹ ਕੋਈ ਰਾਜਨੀਤੀ ਦੀ ਸਟੇਟਮੈਂਟ ਨਹੀਂ ਹੈ। ਠੀਕ ਹੈ ਰਮੇਸ਼ ਚਾਵਲਾ ਜੀ, ਇਹ ਵਾਕਈ ਪੰਜਾਬ ਦੀ ਇਹ ਸਥਿਤੀ ਹੈ ਜੋ ਪ੍ਰਧਾਨ ਮੰਤਰੀ ਸਾਹਿਬ ਕਹਿ ਰਹੇ ਆ, ਜਾਂ ਸਥਿਤੀ ਹੁਣ ਹੋ ਗਈ ਹੈ ਜਦੋਂ ਕਾਂਗਰਸ ਸਰਕਾਰ ਆ ਗਈ? ਵੈਸੇ ਤਾਂ ਦੇਖੋ ਜੀ, ਚਾਹੇ ਅਕਾਲੀ ਅਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਰਹੀ ਹੈ ਤਾਂ ਵੀ ਉਹੀ ਹਾਲ ਸੀ ਅਤੇ ਅੱਜ ਵੀ ਉਹੀ ਹਾਲ ਹੈ। ਇਹ ਦੱਸ ਦੇਣ ਕਿ ਸਾਨੂੰ ਇਹ ਨਹੀਂ ਪਤਾ ਕਿ ਜਦੋਂ ਅਕਾਲੀ ਸਰਕਾਰ ਰਹੀ ਹੈ 10 ਸਾਲ 'ਚ ਕਿਹੜੀ ਵੱਡੀ ਇੰਡਸਟਰੀ ਆਈ ਹੈ ਜਾਂ ਕੀ ਸੈਂਟਰ ਤੋਂ ਪੈਕੇਜ ਲਿਆਈ ਹੈ। ਹੁਣ ਪ੍ਰਧਾਨ ਮੰਤਰੀ ਜੀ ਆਏ ਆ, ਠੀਕ ਹੈ, ਹਿਮਾਚਲ ਨੂੰ ਪੈਕੇਜ ਸਭ ਕੁਝ ਠੀਕ ਮਿਲ ਰਿਹਾ ਹੈ, ਪਰ ਪੰਜਾਬ ਨੂੰ ਕੀ ਦਿੱਤਾ? ਕਿਹੜੀ ਇੰਡਸਟਰੀ ਆਈ ਹੈ? 2 ਵਾਰ ਇੱਥੇ ਪ੍ਰੋਗਰੈਸਿਵ ਪੰਜਾਬ ਹੋਇਆ, ਇਨਵੈਸਟ ਪੰਜਾਬ ਹੋਇਆ, ਕਿਹਨੇ ਇਨਵੈਸਟ ਕੀਤਾ ਇੱਥੇ ਆ ਕੇ ਮੈਨੂੰ ਦੱਸ ਦੇਣ? ਰਿਲਾਇੰਸ ਨੇ ਆਪਣਾ 4G ਚਲਾਉਣਾ ਸੀ, ਠੀਕ ਹੈ, ਉਹ ਅਨਾਊਂਸ ਕਰ ਗਿਆ, ਉਹਨੇ ਤਾਂ ਚਲਾਉਣਾ ਹੀ ਚਲਾਉਣਾ ਸੀ, ਉਹ ਕਰ ਗਿਆ ਜੀ ਮੈਂ ਇੰਨੀ ਇਨਵੈਸਟਮੈਂਟ ਕਰਨੀ ਹੈ। ਉਹਨੇ ਤਾਂ ਇੱਥੇ 4G ਲਿਆਉਣਾ ਸੀ, ਉਹਨੇ ਆਪਣਾ ਬਿਜ਼ਨਸ ਥੋੜ੍ਹਾ ਉਹ ਕਰਨਾ ਸੀ। ਬਾਕੀ ਕਿਹੜੀ ਇੰਡਸਟਰੀ ਹੈ ਕਿ ਜਿਹੜੀ ਇੱਥੇ ਪਿਛਲੇ 15 ਸਾਲ 'ਚ ਆਈ ਹੈ? ਕੋਈ ਨਹੀਂ, ਕੋਈ ਸੈਂਟਰ ਦੀ ਕੋਈ ਸਪੋਰਟ ਨਹੀਂ ਹੈ ਪੰਜਾਬ ਨੂੰ, ਸੈਂਟਰ ਅੱਜ ਵੀ ਜਾਂ ਸੈਂਟਰ ਪਹਿਲਾਂ ਵੀ ਕੋਈ ਸਪੋਰਟ ਨਹੀਂ ਸੈਂਟਰ ਦੇ। ਦੁੱਖ ਹੋਇਆ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਜੋ ਕਿਹਾ ਇਹ ਦੁੱਖ ਹੋਇਆ ਜੇ ਉਹ ਸੱਚ ਦੱਸਿਆ ਉਹਨਾਂ ਨੇ, ਸੱਚ ਕੋਈ ਨਹੀਂ ਦੱਸਿਆ। ਜੇ ਪਹਿਲਾਂ ਲਾ ਲਓ 10 ਸਾਲ ਪਹਿਲਾਂ ਵੀ ਇਹੀ ਹਾਲ ਸੀ ਪੰਜਾਬ 'ਚ, ਕਿਹੜੀ ਹੋਈ ਹੈ? ਸਾਰਾ ਲੁਧਿਆਣਾ ਮੰਡੀ ਗੋਬਿੰਦਗੜ੍ਹ ਪਹਿਲਾਂ ਇੰਡਸਟਰੀ ਪਿਛਲੇ 10 ਸਾਲ ਦੀ ਬੰਦ ਹੋ ਰਹੀ ਹੈ। ਗੁਰਵੀਰ ਪੱਟਲ ਉਦੋਂ ਰਮੇਸ਼ ਚਾਵਲਾ ਨਹੀਂ ਹੈਗੇ ਸੀਗੇ, ਇਹ ਮਤਲਬ ਤੁਹਾਡੀ ਗੱਲ ਨੂੰ ਤਾਂ ਇਤਾਇਦ ਕਰਦੇ ਪਏ ਆ, ਹਾਲ ਉਹੀ ਆ, ਬਦਲਿਆ ਨਹੀਂ, ਤੁਸੀਂ ਵੀ ਨਹੀਂ ਕੁਝ ਬਦਲ ਸਕੇ, ਤੁਹਾਡੇ ਇਲਜ਼ਾਮ ਵੀ ਆ ਨਾਲ ਇਹ। ਅਸੀਂ ਇਹ ਉਹਨੂੰ ਬਦਲਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਜੀ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਅੰਬਾਨੀ ਸਾਹਿਬ ਕੋਲ ਵੀ ਕੈਪਟਨ ਸਾਹਿਬ ਸਾਡੇ ਮਨਪ੍ਰੀਤ ਬਾਦਲ ਜੀ ਫਾਈਨਾਂਸ ਮਿਨਿਸਟਰ ਸਾਰੇ ਜਾ ਕੇ, ਮੈਨੂੰ ਦੱਸੋ ਪੰਜਾਬ ਪਾਵਰ ਸਰਪਲਸ ਹੈ? ਪੰਜਾਬ ਪਾਵਰ ਸਰਪਲਸ ਹੈ? ਦੇਖੋ ਸਾਰੀਆਂ ਚੀਜ਼ਾਂ 'ਤੇ ਵਿਚਾਰ ਹੋ ਰਿਹਾ, ਔਰ ਇਹ ਨਹੀਂ ਕਿ ਹਰ ਵਾਰੀ ਇੱਕ ਬਿੰਦੂ ਪੁੱਛਣਾ ਤੁਹਾਨੂੰ, ਪੰਜਾਬ ਪਾਵਰ ਸਰਪਲਸ ਹੈ ਜਾਂ ਨਹੀਂ? ਦੇਖੋ ਪੰਜਾਬ ਦੀ ਬਿਜਲੀ ਪ੍ਰੋਪਰ ਠੀਕ ਤਰੀਕੇ ਨਾਲ ਮਿਲ ਰਹੀ ਹੈ, ਕਿਤੇ ਕਿਤੇ ਕੋਈ ਪ੍ਰੋਬਲਮ ਹੋ ਸਕਦੀ ਹੈ ਤਾਂ ਉਹਨੂੰ ਵੀ ਨਾਲੋਂ ਨਾਲ ਠੀਕ ਕੀਤਾ ਜਾਵੇ ਕਿ ਪਾਵਰ ਸਰਪਲਸ ਕਹਿਣ ਲੱਗੇ ਦੁੱਖ ਲੱਗਦਾ? ਦੇਖੋ ਜੇ ਤੁਸੀਂ ਕਹੋ ਤਾਂ ਪਾਵਰ ਸਰਪਲਸ ਹੀ ਆਪਾਂ ਕਹਿ ਸਕਦੇ ਹਾਂ ਪਿੱਛੇ, ਜੇ ਹੁਣ ਮੰਡੀਆਂ ਦੇ ਵਿੱਚ, ਕਿਉਂਕਿ ਤੁਸੀਂ ਵਾਰ ਵਾਰ ਕਹਿੰਦੇ ਸੀ ਪੰਜਾਬ ਪਾਵਰ ਸਰਪਲਸ ਨਹੀਂ ਹੈਗਾ, ਤੁਸੀਂ ਵਾਰ ਵਾਰ ਇਹ ਗੱਲ ਕਹਿੰਦੇ ਸੀਗੇ।
ਹੁਣ ਤੁਸੀਂ ਕਹਿ ਰਹੇ ਹੋ ਪੰਜਾਬ ਪਾਵਰ ਸਰਪਲਸ ਹੈਗਾ, ਇਹਦਾ ਮਤਲਬ ਕੁਛ ਤਾਂ ਚੀਜ਼ਾਂ ਹੈਗੀਆਂ ਨਾ। ਦੇਖੋ ਕਿਤੇ ਕੋਈ ਛੋਟੀ ਮੋਟੀ ਸਮੱਸਿਆ ਹੋ ਸਕਦੀ ਹੈ, ਬਟ ਜੇ ਤੁਸੀਂ ਕਹੋਗੇ ਕਿ ਬਹੁਤ ਵੱਡੀ ਸਮੱਸਿਆ ਪਾਵਰ, ਫਿਰ ਤੁਹਾਡੇ ਤੇ ਇਲਜ਼ਾਮ ਹੈ ਕਿ ਮਿਸਮੈਨੇਜਮੈਂਟ ਹੋ ਰਹੀ ਹੈ ਤੁਹਾਡੇ ਤੋਂ, ਮਿਸਮੈਨੇਜਮੈਂਟ ਕਰ ਰਹੇ ਹੋ, ਇਹ ਇਲਜ਼ਾਮ ਨੂੰ ਕਬੂਲ ਕਰਦੇ ਹੋ? ਦੇਖੋ ਜੀ, ਤੁਸੀਂ ਪਾਵਰ ਸਰਪਲਸ ਪੰਜਾਬ ਕਿਹਾ, ਦੂਜੇ ਪਾਸੇ ਇਲਜ਼ਾਮ ਤੁਹਾਡੇ ਤੇ ਹੈ ਕਿ ਲਾਈਟ ਪ੍ਰੋਪਰ ਜਾ ਨਹੀਂ ਆਣ ਮਿਲ ਨਹੀਂ ਰਹੀ, ਇੰਡਸਟਰੀ ਵਾਲੇ ਕਹਿੰਦੇ ਸਾਨੂੰ ਪ੍ਰੋਪਰ ਨਹੀਂ ਮਿਲ ਰਹੀ, ਕਿਸਾਨ ਕਹਿੰਦੇ ਸਾਨੂੰ ਨਹੀਂ ਮਿਲ ਰਹੀ, ਦੱਸੋ ਫਿਰ। ਨਹੀਂ ਜੀ, ਕਿੱਥੇ ਕਹਿ ਰਹੇ ਆ, ਇਹ ਤਾਂ ਹੁਣ ਆਪੋਜੀਸ਼ਨ ਨੇ ਰੌਲਾ ਪਾਉਣਾ ਜੀ। ਤੁਸੀਂ ਜਿੰਨਾ ਜੇ ਤੁਸੀਂ ਦੇਖੋ, ਹੁਣ ਸਾਡੇ ਇਲੈਕਟ੍ਰੀਸਿਟੀ ਮਿਨਿਸਟਰ ਹੈਗੇ ਨੇ ਕਾਂਗੜ ਸਾਹਿਬ, ਦਿਨ ਰਾਤ ਲੱਗੇ ਹੋਏ ਆ ਉਹ, ਅੱਜ ਵੀ ਉਹਨਾਂ ਦੀ ਮੀਟਿੰਗ ਸੀ ਸੈਕਟਰੀਏਟ ਦੇ ਵਿੱਚ ਕਿ ਕਿਵੇਂ ਕਿਵੇਂ ਕਿਹੜੇ ਥਰਮਲ ਤੋਂ ਕਿਵੇਂ ਆਪਾਂ ਬਿਜਲੀ ਯੂਟੀਲਾਈਜ਼ ਕਰ ਸਕਦੇ ਹਾਂ ਅਤੇ ਕਿਹੜੇ ਟਾਈਮਿੰਗਸ ਹੋਣੇ ਚਾਹੀਦੇ ਨੇ, ਉੱਥੋਂ ਬੰਦ ਕਰਕੇ ਆਪਾਂ ਕਿਵੇਂ ਉਹ ਕਰ ਸਕਦੇ ਹਾਂ, ਇਹ ਵੀ ਉਹਨਾਂ ਨੇ ਰੱਖਿਆ ਕਿ ਕਿਹੜੇ। ਠੀਕ ਹੈ, ਹਾਂਜੀ ਠੀਕ ਹੈ ਵੈਦ ਸਾਹਿਬ, ਇਹ ਇਹਦਾ ਮਤਲਬ ਇਹ ਹੈ ਕਿ ਪੰਜਾਬ ਦੀ ਜੋ ਹਕੀਕਤ ਹੈ ਕਿ ਉਸ 'ਤੇ ਕੋਈ ਗੱਲ ਨਹੀਂ ਕਰਨਾ ਚਾਹੁੰਦਾ ਗਾ, ਸਿਰਫ ਇਲਜ਼ਾਮਾਂ ਦੀ ਸਿਆਸਤ ਹੋ ਰਹੀ ਹੈ ਅਤੇ ਉਸ ਇਲਜ਼ਾਮਾਂ ਦੀ ਸਿਆਸਤ ਦੇ ਵਿੱਚ ਪੰਜਾਬੀ ਪਿਸ ਰਹੇ ਹੈ। ਬਿਲਕੁਲ ਠੀਕ ਹੈ ਤੁਹਾਡੀ ਗੱਲ, ਮੈਂ ਐਕਚੁਅਲੀ ਜਿਹੜੀ ਗੱਲ ਖਤਮ ਕੀਤੀ ਸੀ ਵਿਚਕਾਰ ਬ੍ਰੇਕ ਆ ਗਈ, ਉੱਥੋਂ ਹੀ ਮੈਂ ਸ਼ੁਰੂ ਕਰਾਂਗਾ। ਕਰੋ ਪੂਰੀ ਕਿ ਤਕਰੀਬਨ 80s ਤੱਕ ਪੰਜਾਬ ਦੇ ਹਾਲਾਤ ਠੀਕ ਰਹੇ, 78 ਤੱਕ ਟੂ ਬੀ ਸਪੈਸੀਫਿਕ, 13 ਅਪ੍ਰੈਲ 1978 ਤੱਕ ਪੰਜਾਬ ਦੇ ਵਿੱਚ ਵਾਤਾਵਰਨ, ਪੋਲੀਟੀਕਲ ਵਾਤਾਵਰਨ, ਸੋਸ਼ਲ ਵਾਤਾਵਰਨ, ਕਲਚਰਲ ਵਾਤਾਵਰਨ ਕੰਡਿਊਸਿਵ ਰਿਹਾ, ਅੱਛਾ ਰਿਹਾ, ਲੋਕਾਂ ਦੇ ਵਿੱਚ ਅੰਡਰਸਟੈਂਡਿੰਗ ਸੀ, ਲੋਕ ਇੱਕ ਦੂਜੇ ਨੂੰ ਅੰਡਰਸਟੈਂਡ ਕਰਦੇ ਸਨ ਔਰ ਪੰਜਾਬ ਡਿਵੈਲਪ ਵੀ ਕਰ ਰਿਹਾ ਸੀ। ਉਸ ਤੋਂ ਬਾਅਦ ਤੁਹਾਨੂੰ ਪਤਾ ਪੰਜਾਬ 'ਚ ਫਿਰ ਟਰਮਾਇਲ ਆਇਆ ਔਰ ਉਹਦੇ ਨਾਲ ਇੰਡਸਟਰੀ, ਉਹ ਉਹਦਾ ਜਿਹੜਾ ਟੈਰਰਿਜ਼ਮ ਸੀ ਉਸ ਟਾਈਮ ਦਾ, ਉਸ ਨੇ ਇੰਡਸਟਰੀਜ਼ ਬੰਦ ਕੀਤੀਆਂ, ਡਰ ਨਾਲ ਲੋਕ ਇੱਥੋਂ ਪਲਾਇਨ ਕਰ ਗਏ, ਲੋਕਾਂ ਨੇ ਸਿਕੰਦਰਾਬਾਦ, ਹੈਦਰਾਬਾਦ ਜਾ ਕੇ ਗੁਜਰਾਤ ਵਿੱਚ, ਯੂਪੀ ਵਿੱਚ ਜਾ ਕੇ ਆਪਣੀਆਂ ਇੰਡਸਟਰੀ ਲਗਾਈਆਂ, ਇੱਕ ਇੱਕ ਦੋ ਦੋ ਯੂਨਿਟ, ਇੱਥੇ ਸਿਰਫ ਇੱਕ ਅੱਧਾ ਮੈਂਬਰ ਛੱਡਿਆ ਪੰਜਾਬ 'ਚ, ਬਾਕੀ ਸਾਰੀ ਇੰਡਸਟਰੀ ਪਲਾਨ ਕਰ ਰਹੀ, ਚਾਹੇ ਉਹ ਬਟਾਲਾ ਸੀ, ਚਾਹੇ ਉਹ ਫਗਵਾੜਾ ਸੀ, ਚਾਹੇ ਉਹ ਗੁਰਾਇਆ ਸੀ, ਚਾਹੇ ਉਹ ਮੰਡੀ ਗੋਬਿੰਦਗੜ੍ਹ ਸੀ, ਚਾਹੇ ਉਹ ਲੁਧਿਆਣਾ ਸੀ, ਲੁਧਿਆਣੇ 'ਤੇ ਉਹਦਾ ਬਹੁਤ ਜ਼ਿਆਦਾ ਇਫੈਕਟ ਨਹੀਂ ਪਿਆ, ਲੇਕਿਨ ਉਸ ਤੋਂ ਬਾਅਦ ਆਫਟਰ ਇਹ ਸਾਰੇ ਟਰਮਾਇਲ ਦੇ ਲੁਧਿਆਣਾ ਵੀ ਇਫੈਕਟ ਹੋਇਆ। ਕੋਈ ਇੱਥੇ ਇੰਡਸਟਰੀ ਵੱਡੀ ਬੜੀ ਦੇਰ ਤੋਂ ਨਹੀਂ ਲੱਗੀ, ਇੱਕ ਸਿਰਫ ਰੇਲ ਵਾਲੀ ਕੋਚ ਲੱਗੀ ਸੀ ਕਪੂਰਥਲੇ, ਔਰ ਜਿੱਦਾਂ ਇੱਧਰ ਕਦੀ ਕਿਸੇ ਜ਼ਮਾਨੇ 'ਚ HMT ਆਈ ਸੀ ਅਤੇ ਉਹਨੇ ਲੁਧਿਆਣਾ ਡਿਵੈਲਪ ਕਰਤਾ, ਲੇਕਿਨ ਅਨਫਾਰਚੁਨੇਟ ਪਾਰਟ ਹੈ ਕਿ ਕਪੂਰਥਲੇ ਦੀ ਇੰਡਸਟਰੀ ਲੱਗਣ ਨਾਲ ਵੀ ਰੇਲਵੇ ਕੋਚ ਆਪਣੀਆਂ ਨਾਲ ਦੀਆਂ ਇੰਡਸਟਰੀ ਡਿਵੈਲਪ ਨਹੀਂ ਕਰ ਸਕੀਆਂ, ਕਿਉਂਕਿ ਤਦ ਤੱਕ ਪੰਜਾਬ ਦੇ ਵਿੱਚ ਪੋਲੀਟੀਕਲ ਹਾਲਾਤ ਬੜੇ ਖਰਾਬ ਹੋ ਗਏ ਸਨ। ਠੀਕ ਹੈ ਜੀ, ਬਾਕੀ ਜਿਹੜੀ ਗੱਲ ਅਸੀਂ ਕਰਦੇ ਹਾਂ ਨਾ ਕਿ ਬਈ ਰੈਂਕਿੰਗ ਦੀ, ਹਰ ਇੱਕ ਸਟੇਟ ਦਾ ਫੇਜ਼ ਹੁੰਦਾ, ਜਦੋਂ ਇੰਡਸਟਰੀ ਤੁਹਾਡੀ ਬੰਦ ਬੈਠੀ ਦੀ ਹੈ, ਬਾਹਰਲੇ ਇਨਵੈਸਟਰ ਪਾਗਲ ਹੈ ਕਿ ਡੋਮੈਸਟਿਕ ਇੰਡਸਟਰੀ ਤੁਹਾਡੀ ਚੱਲ ਨਹੀਂ ਰਹੀ ਅਤੇ ਮੈਂ ਆ ਕੇ ਇੱਥੇ ਪੈਸੇ ਲਾ ਦਿਉਂ, ਹੈਂਜੀ, ਔਰ ਆਪਣਾ ਪੈਸਾ ਡਬੋ ਦਿਉਂ। ਪਹਿਲਾਂ ਜ਼ਰੂਰੀ ਹੈ ਆਪਣੀ ਡੋਮੈਸਟਿਕ ਇੰਡਸਟਰੀ ਨੂੰ ਰਿਵਾਈਵ ਕਰੋ। ਠੀਕ ਹੈ, ਥੋੜ੍ਹਾ ਬ੍ਰੇਕ ਵਾਲੇ ਬ੍ਰੇਕ ਤੋਂ ਵਾਪਸ ਆਵਾਂਗੇ। ਸਵਾਲ ਇਹ ਵੀ ਹੈਗਾ ਕਿਉਂਕਿ ਕਈ ਥਾਂ 'ਤੇ ਸਵਾਲ ਇਹ ਪੁੱਛੇ ਜਾ ਰਿਹਾ ਇਹ ਰੈਂਕਿੰਗ ਰਾਜਨੀਤੀ ਤੋਂ ਪ੍ਰੇਰਿਤ ਤਾਂ ਨਹੀਂ ਹੈ ਕਿ, ਇਸ ਸਵਾਲ ਦਾ ਜਵਾਬ ਲੈਣਾ ਬਣਦਾ ਹੈਗਾ, ਪਤਾ ਨਹੀਂ ਕਿਉਂ ਇਹ ਸਵਾਲ ਕਿਉਂ ਆ ਜਾਂਦਾ ਹਰ ਰੈਂਕਿੰਗ 'ਤੇ ਰਾਜਨੀਤੀ ਆ ਜਾਂਦੀ ਹੈ, ਪਰ ਇਸ ਸਵਾਲ ਦਾ ਜਵਾਬ ਤਾਂ ਪੁੱਛਣਾ ਪਵੇਗਾ। ਵੈਦ ਸਾਹਿਬ ਸਾਡੇ ਨਾਲ ਹੈ ਕਿ ਇਹ ਸਵਾਲ ਕਿਉਂ ਪੁੱਛਾਂਗੇ, ਵਪਾਰ ਵਿੱਚ ਪੰਜਾਬ ਕੈਪਟਨ ਕਿਉਂ ਨਹੀਂ, ਨਿਵੇਸ਼ ਕਰਨ ਲਈ ਉੱਤਰ ਭਾਰਤ ਵਿੱਚ ਕਿਹੜੇ ਸੂਬੇ ਦਾ ਮਾਹੌਲ ਸਭ ਤੋਂ ਵੱਧ ਮਫੀਤ ਹੈ? ਜਸੇ ਸਿੰਘ, ਆਮ ਆਦਮੀ ਪਾਰਟੀ, ਤੁਹਾਡੀ ਸਰਕਾਰ ਹੈ ਦਿੱਲੀ ਦੇ ਵਿੱਚ, ਪੰਜਾਬ 20ਵੇਂ ਨੰਬਰ 'ਤੇ ਹੈ, ਦਿੱਲੀ 13ਵੇਂ ਨੰਬਰ 'ਤੇ ਹੈ, ਇਹ ਕਿਤੇ ਰਾਜਨੀਤੀ ਤੋਂ ਪ੍ਰੇਰਿਤ ਰੈਂਕਿੰਗ ਤਾਂ ਨਹੀਂ ਹੈਗੀ? ਦੇਖੋ, ਹਾਂ ਦੇਖੋ, ਹੈ ਤਾਂ ਥੋੜ੍ਹੀ ਜਿਹੀ ਅਨਫੋਰਚੁਨੇਟ ਸਿਨੈਰੀਓ ਤਾਂ ਹੈ ਇਸ ਮਾਮਲੇ 'ਚ, ਕਿਉਂਕਿ ਇੱਥੇ ਵੀ ਹੁਣ ਜਿਵੇਂ ਮੋਦੀ ਜੀ ਪੂਰਾ ਸਟ੍ਰੈਸ ਦੇ ਰਹੇ ਸੀ ਕਿ ਵਰਲਡ ਬੈਂਕ ਦੀ ਰੈਂਕਿੰਗ ਹੈ, ਉਹ ਫੈਕਚੁਅਲੀ ਜਿਹੜੀ ਚੀਜ਼ ਹੈ ਉਹ ਕੰਪਲੀਟ ਨਹੀਂ ਹੈ। ਇਹਦੇ 'ਚ ਡਿਪਾਰਟਮੈਂਟ ਆਫ ਇੰਡਸਟਰੀ ਐਂਡ ਪੋਲਿਸੀ ਐਂਡ ਪ੍ਰਮੋਸ਼ਨ ਹੈ ਜਿਹੜਾ ਇੰਡੀਆ ਦਾ ਡਿਪਾਰਟਮੈਂਟ ਹੈ, ਉਹਦਾ ਜਿਹੜਾ ਮਾਪਦੰਡ ਹੈ ਉਹ ਲੈਂਡ ਦੇ ਨਾਲ ਰਿਲੇਟਡ ਜ਼ਿਆਦਾ ਹੈ। ਜਿੰਨੇ ਪੁਆਇੰਟਸ ਨੇ ਨਾ ਉਹਦੇ 'ਚ, ਲੈਂਡ ਫੋਰ ਇੰਡਸਟਰੀ, ਉਹਦੀ ਅਲਾਟਮੈਂਟ, ਉਹਦੀ ਰਜਿਸਟ੍ਰੇਸ਼ਨ, ਸਿੰਗਲ ਵਿੰਡੋ ਸਿਸਟਮ ਵੀ ਹੈ। ਯੈਸ, ਠੀਕ ਹੈ। ਹੁਣ ਦੇਖੋ ਕਿਉਂ ਡਾਊਟ ਮਾੜਾ ਜਿਹਾ ਆਉਂਦਾ, ਠੀਕ ਹੈ, ਨੋ ਡਾਊਟ ਸਾਨੂੰ ਬਿਹਤਰੀ ਕਰਨ ਦੀ ਲੋੜ ਹੈ, ਇਹਦੇ ਉੱਪਰ ਕੰਮ ਕਰਨ ਦੀ ਲੋੜ ਹੈ, ਬਟ ਡਾਊਟ ਕਿਉਂ ਕ੍ਰੀਏਟ ਹੁੰਦਾ? ਕਿਉਂਕਿ ਵਰਲਡ ਬੈਂਕ ਦੇ ਜਿਹੜਾ ਰਿਪੋਰਟ ਹੈ ਇੰਡੀਆ ਦਾ ਰੈਂਕਿੰਗ ਦਾ,
उस वेले इंडिया सीगा 130 नंबर ते ते वर्ल्ड बैंक ने इंडिया दी जड़ी रैंकिंग 100 तो फर्स्ट 100 दे विच ले आती उदे वास्ते उन्हें दो सिटीज़ नू काउंट कीता सीगा दिल्ली ते बॉम्बे हुण वर्ल्ड उदे च डीआईपीपी भी तो कुछ नहीं सीगा लेना देना सिर्फ वर्ल्ड बैंक दी ओ सीगी हुण वर्ल्ड बैंक कह रहे है कि भी ये दो सिटीज़ दे विच बिजनेस ईज ऑफ डूइंग इन्ना वधिया है कि उन्हें इंडिया नू 30 रैंक अगे जंप कराता ते हुण सर्वे आ रहा है जिहड़ा दिल्ली नू सिद्धा 23वीं रैंक दिल्ली 23वीं ते महाराष्ट्र 13वें ते हाँ पर नहीं नहीं दैट सुनो हुण महाराष्ट्र 10वें तो 13 ते है दिल्ली दा तुसीं 20वें तो 23वें ते ओही तीन तीन पिछे ले आए ठीक है ते मतलब ओही मैनूं हुण समझ नहीं आ रहा कि भई हुण मैं कहना कि चलो मेरा देश है ठीक है इत्थे तां जे आपां देश दी रैंक उस ते कहता ते मैनूं एंटी नेशनल कह देना किसी ने ठीक है बट हुण किधर ना किधर गड़बड़ है ही है ना कि वर्ल्ड बैंक ने जिहड़ी दो सिटीज़ दी मापदंड देखी उदे नाल इंडिया नू जंप कराता 3 पॉइंट अगे आही जिथे डीआईपीपी खुशी नहीं हुई इंडिया अगे होए खुशी नहीं हुई ਤੁਸੀਂ ਫਿਰ ਉਹੀ ਮੈਨੂੰ ਇੰਟਰਨੈਸ਼ਨਲ ਕਹਿਤਾ ਨਹੀਂ ਇੰਟਰਨੈਸ਼ਨਲ ਖੁਸ਼ੀ ਹੋਣੀ ਚਾਹੀਦੀ ਨਾ ਇੰਡੀਆ ਅੱਗੇ ਜਾ ਰਿਹਾ ਤਾਂ ਸਰ ਮੈਂ ਖੁਸ਼ ਹਾਂ ਮੈਂ ਵੈਸੇ ਗੱਲ ਕਰ ਰਿਹਾ ਮੈਂ ਉਹੀ ਕਹਿ ਰਿਹਾ ਨਾ ਮੈਨੂੰ ਇੰਟਰਨੈਸ਼ਨਲ ਕਹਾਉਣ ਤੋਂ ਡਰ ਲੱਗਦਾ ਚੰਗੀ ਬੈਡ ਖੁਸ਼ੀ ਕਿਸ ਗੱਲ ਦੀ ਮਨਾਈ ਹੈ ਪੰਜਾਬ ਪਿੱਛੇ ਹੋ ਗਿਆ ਇੰਡੀਆ ਅੱਗੇ ਹੋ ਗਿਆ ਦੇਖੋ ਮੈਂ ਕੋਈ ਅਰਥਸ਼ਾਸਤਰੀ ਨਹੀਂ ਮੈਂ ਤਾਂ ਇੱਕ ਤੁਹਾਡੇ ਵਰਗਿਆਂ ਤੋਂ ਪ੍ਰਧਾਨ ਮੰਤਰੀ ਸਾਹਿਬ ਦੀ ਸਪੀਚ ਸੁਣੀ ਹੈ ਤੇ ਤਾਂ ਮੈਨੂੰ ਪਤਾ ਲੱਗਿਆ ਵੀ 2015 ਚ ਅਸੀਂ 1 ਨੰਬਰ ਤੇ ਸੀ ਤੇ ਅੱਜ ਅਸੀਂ ਜਿਹੜਾ ਹੈਗਾ ਉਹ 19ਵੀਂ ਥਾਂ ਤੇ 20ਵੀਂ ਥਾਂ ਤੇ ਕਹਿ ਗਏ ਆ ਮੈਂ ਤਾਂ ਜਿਹੜੀਆਂ ਇੱਥੇ ਪੋਲੀਟੀਕਲ ਗੱਲਾਂ ਉੱਠੀਆਂ ਭਾਵੇਂ ਅਰਥਸ਼ਾਸਤਰੀਆਂ ਵੱਲੋਂ ਵੀ ਥੋੜ੍ਹੀਆਂ ਜਿਹੀਆਂ ਉੱਠੀਆਂ ਅਤੇ ਭਾਵੇਂ ਸਾਡੇ ਪੋਲੀਟੀਕਲ ਆਪੋਨੈਂਟ ਵੱਲੋਂ ਉੱਠੀਆਂ ਮੈਂ 3-4 ਗੱਲਾਂ ਉਹਨਾਂ ਦੇ ਧਿਆਨ ਹਿੱਤ ਦੱਸਣਾ ਚਾਹੂੰਗਾ ਜਿਹੜੀ ਇੰਡਸਟਰੀ ਦੀ ਗੱਲ ਹੈ ਇੰਡਸਟਰੀ ਜਦੋਂ ਕੈਪਟਨ ਸਾਹਿਬ 2007 ਦੇ ਵਿੱਚ ਛੱਡ ਕੇ ਗਏ ਸੀ ਪੰਜਾਬ ਦੇ ਵਿੱਚ ਰਜਿਸਟਰਡ ਯੂਨਿਟ 4909 ਸੀ 4000 ਤੋਂ ਘੱਟ ਸੀ ਜਦੋਂ ਅਸੀਂ ਸਰਕਾਰ ਛੱਡ ਕੇ ਨਹੀਂ ਗਏ 2016 ਤੀਕਰ ਦਾ ਅੰਕੜਾ ਮੇਰੇ ਕੋਲ ਆ 7 'ਚ ਵੀ ਕੁਛ ਨਾ ਕੁਛ ਹੋਇਆ ਹੋਣਾ 17 'ਚ ਵੀ ਤਾਂ 2016 ਦੇ ਵਿੱਚ 19,399 ਯੂਨਿਟ ਜਿਹੜੇ ਹੈ ਉਹ ਛੱਡ ਕੇ ਗਏ ਮੈਂ ਮੰਨਦਾ ਵਿੱਚ ਬਹੁਤ ਸਾਰੀਆਂ ਬੰਦ ਵੀ ਹੋਈਆਂ ਹੋਣੀਆਂ ਇਹਦੇ 'ਚ ਮੈਂ ਕੋਈ ਇਸ ਗੱਲ ਤੋਂ ਮੁਨਕਰ ਨਹੀਂ ਹੁੰਦਾ ਇੱਕ ਗੱਲ ਦੂਜੀ ਮੈਂ ਬੇਨਤੀ ਕਰਦਿਆਂ ਕਿ ਮੈਂ ਆਹ ਮੇਰੇ ਕੋਲ 8-10 ਕੰਪਨੀਆਂ ਦੇ ਨਾਂ ਆਏ ਮੈਂ ਅੱਧਾ ਮਿੰਟ ਲੈ ਕੇ ਪੜ੍ਹੂੰਗਾ ITC ਨੇ ਇਨਵੈਸਟਮੈਂਟ ਕੀਤੀ ਇਨਫੋਸਿਸ ਨੇ ਕੀਤੀ ਕਾਰਗਿਲ ਨੇ ਕੀਤੀ ਜਿਨ੍ਹਾਂ ਦਾ ਪਿੱਛੇ ਜੇ ਉਦਘਾਟਨ ਵੀ ਕੈਪਟਨ ਸਾਹਿਬ ਜਾ ਕੇ ਇੱਕ ਗੱਲ ਦਾ ਕਰਕੇ ਆਇਆ ਸੀ ਕਾਂਸਲ ਵਾਲੇ ਜਿਹੜੇ ਨੈਰੋਲਕ ਪੇਂਟਸ ਨੇ ਕੀਤੀ ਅਲਟਰਾਟੈਕ ਨੇ ਕੀਤੀ ਅਮਲ ਨੇ ਕੀਤੀ ਅਡਾਨੀ ਨੇ ਕੀਤੀ TI ਨੇ ਕੀਤੀ ਦੂਜਾ ਉਦੋਂ ਬਾਅਦ ਆ ਗਏ ਵਰਧਮਾਨ ਨੇ ਕੀਤੀ ਰਿਲਾਇੰਸ ਨੇ ਕੀਤੀ ਏਅਰਟੈਲ ਨੇ ਕੀਤੀ ਸੋਨਾਲੀਕਾ ਨੇ ਕੀਤੀ ਮੇਰੇ ਕੋਲ ਹੋਰ ਵੀ ਬੜੀ ਲੰਬੀ ਲਿਸਟ ਹੈ ਮੇਰੀ ਇਹ ਬੇਨਤੀ ਹੈ ਕਿ ਜੇ ਮੰਨ ਲਓ ਇਹ ਐਡਾ ਸੌਖਾ ਫਾਰਮੂਲਾ ਤਾਂ ਹੋਣਾ ਨਹੀਂ ਵੀ ਕੋਈ ਅੱਜ ਜਾ ਕੇ ਵੀ ਕਿਸੇ ਨੇ ਜਾ ਕੇ ਰੈਂਕਿੰਗ 1 'ਤੇ ਕਰਾ ਲਿਆ ਹੋਵੇ 2 'ਤੇ ਕਰਾ ਲਿਆ ਹੋਵੇ ਜਿਵੇਂ ਤੁਸੀਂ 372 ਪੁਆਇੰਟ ਗਿਣਦੇ ਹੋ ਮੈਨੂੰ ਨਹੀਂ ਪਤਾ ਕਿਹੜੇ ਕਿਹੜੇ ਪੁਆਇੰਟ ਹੈ ਪਰ ਕਿਤੇ ਨਾ ਕਿਤੇ ਕਮੀ ਪੇਸ਼ੀ ਆਈ ਹੈ ਪਰ ਮੈਂ ਉਹਦੇ 'ਚ ਇੱਕੋ ਹੀ ਬੇਨਤੀ ਕਰਦਿਆਂ ਕਿ ਸਾਨੂੰ ਪੋਲੀਟੀਕਲ ਗੱਲਾਂ ਕਰਨ ਦੀ ਬਜਾਏ ਸਾਨੂੰ ਫਿਕਰ ਕਰਨਾ ਚਾਹੀਦਾ ਵੀ ਉਹਦੇ ਪਿੱਛੇ ਕਾਰਨ ਕੀ ਨੇ ਉਹਦੇ ਪਿੱਛੇ ਕੀ ਕਾਰਨ ਬਣੇ ਨੇ ਸਾਡੇ ਵੇਲੇ 'ਤੇ ਤੋਹਮਤਾਂ ਲਾਉਣੀਆਂ ਮੈਂ ਸਰਕਾਰ ਦੇ ਨੁਮਾਇੰਦਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ ਸਾਡੇ 'ਚ ਕਮੀਆਂ ਸੀਗੀਆਂ ਭਾਵੇਂ ਨਹੀਂ ਸੀਗੀਆਂ ਤੁਹਾਡੀਆਂ ਗੱਲਾਂ ਲੋਕਾਂ ਨੇ ਮੰਨ ਕੇ ਸਾਨੂੰ ਸਜ਼ਾ ਦੇਤੀ ਅਤੇ ਅਸੀਂ ਪਾਸੇ 'ਤੇ ਬੈਠੇ ਹਾਂ ਕਿਰਪਾ ਕਰਕੇ ਹੁਣ ਲੋਕਾਂ ਨੂੰ ਐਕਟ ਕਰਕੇ ਦਿਖਾਓ ਜੇ ਤਾਂ ਕਿਸੇ ਨੇ ਗਲਤ ਕੀਤਾ ਤਾਂ ਉਹਦੇ ਖਿਲਾਫ਼ ਐਕਟ ਕਰਕੇ ਦਿਖਾਓ ਜੇ ਕੋਈ ਜਿੱਥੇ ਸਰਕਾਰ ਨੇ ਪੰਜਾਬ ਨੂੰ ਅੱਗੇ ਵਧਾਉਣਾ ਤਾਂ ਉਹਦੇ 'ਤੇ ਐਕਟ ਕਰਕੇ ਵਿਖਾਓ ਰਿਫਾਇਨਰੀ ਇਹ ਸਾਡੀ NDA ਗਵਰਨਮੈਂਟ ਦੀ ਦੇਣ ਹੈ ਉਦੋਂ ਬਾਅਦ 3 ਥਰਮਲ ਪਲਾਂਟ ਅਸੀਂ ਪਿਛਲੇ 10 ਸਾਲਾਂ ਦੇ ਵਿੱਚ ਲਾ ਗਏ ਹਾਂ ਹੋਰ ਏਮਜ਼ ਵਰਗੇ ਕਿੱਡੇ ਕਿੱਡੇ ਵੱਡੇ ਪ੍ਰੋਜੈਕਟ ਜੋ ਅਸੀਂ ਲਿਆ ਸਕੇ ਹਾਂ ਮੈਂ ਮੰਨਦਾ ਕਿ ਪੰਜਾਬ ਦੇ ਲਈ ਹੋਰ ਵੀ ਬਹੁਤ ਕੁਛ ਲੋੜ ਹੈ ਕਿਰਪਾ ਕਰਕੇ ਜੇ ਸਾਡੇ ਤੋਂ ਕਮੀ ਪੇਸ਼ੀ ਰਹਿ ਗਈ ਹੈ ਤੁਸੀਂ ਪੂਰਾ ਸਿੰਗਲ ਵਿੰਡੋ ਸਿਸਟਮ ਪੰਜਾਬ ਦੇ ਵਿੱਚ ਚੱਲ ਰਿਹਾ ਤੁਸੀਂ ਦਾਵਾ ਕੀਤਾ ਹੈ ਨਾ ਇਹ ਸਿੰਗਲ ਵਿੰਡੋ ਸਿਸਟਮ ਲੈ ਕੇ ਸਾਡੇ ਵੇਲੇ ਬਹੁਤ ਕੁਝ ਚੱਲਦਾ ਸੀ ਮੈਂ ਤੁਹਾਨੂੰ ਹੋਰ ਦੱਸ ਦਿੰਦਾ ਪ੍ਰੋਗਰੈਸਿਵ ਪੰਜਾਬ ਸਾਡੇ ਵੇਲੇ ਤਾਂ 5000 ਆਬਾਦੀ ਤੇ ਅਸੀਂ ਡੋਰ ਸਟੈਪ ਤੇ ਲੈ ਗਏ ਸੀ ਹਰ ਗੁੱਲ ਤੁਸੀਂ ਇਹਨੂੰ ਸਿੰਗਲ ਵਿੰਡੋ ਸਿਸਟਮ ਤਾਂ ਤੁਹਾਨੂੰ ਸਾਰੇ ਦੇਸ਼ ਨੇ ਸਾਨੂੰ ਇੱਕ ਹੋਰ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਮੌਕੇ ਤੇ ਪ੍ਰਧਾਨ ਮੰਤਰੀ ਸਾਹਿਬ ਉਸ ਵੇਲੇ ਦੇ ਇਹ ਮੋਦੀ ਸਾਹਿਬ ਬਣ ਗਏ ਸੀ 2015 ਦੇ ਵਿੱਚ ਸਾਨੂੰ 1 ਨੰਬਰ ਦੀ ਰੈਂਕਿੰਗ ਇਹਦੇ 'ਚ ਵੀ ਦਿੱਤੀ ਸੀ ਭਾਵੇਂ ਸਿੰਗਲ ਵਿੰਡੋ ਸਿਸਟਮ ਸੀ ਭਾਵੇਂ ਰਾਜ ਪ੍ਰਬੰਧਨ ਦੀ ਗੱਲ ਸੀ ਭਾਵੇਂ ਇਨਫਰਾਸਟ੍ਰਕਚਰ ਦੀ ਗੱਲ ਸੀ ਇਹ ਸਾਰੀਆਂ ਗੱਲਾਂ ਦੇ ਵਿੱਚ ਆ 7-8 ਚੀਜ਼ਾਂ ਜਿਹੜੀਆਂ ਫੋਟੋਆਂ ਲੱਗੀਆਂ ਇਹ ਪੰਜਾਬ ਇਹਨਾਂ ਦੇ ਵਿੱਚ ਰੈਂਕਿੰਗ 1 'ਤੇ ਸੀਗਾ ਇਸ ਕਰਕੇ ਮੈਂ ਬੇਨਤੀ ਇਸ ਗੱਲ ਦੀ ਕਰਾਂ ਅਸੀਂ ਤੋਹਮਤਬਾਜ਼ੀ ਤੋਂ ਨਿਕਲੀਏ ਪੰਜਾਬ ਸਾਡਾ ਸਾਂਝਾ ਜੇ ਸਾਡੇ 'ਚ ਚਲੋ ਕਮੀ ਪੇਸ਼ੀ ਸੀ ਤੁਸੀਂ ਕੱਢਤੀਆਂ ਤੁਸੀਂ ਗਾਹਾਂ ਨੂੰ ਗਾਹਾਂ ਤਾਂ ਫੈਕਟ ਗੱਲ ਕਰ ਲੈਂਦੇ ਆ ਤੁਸੀਂ 60,000 ਕਰੋੜ ਦੇ MOU ਸਾਈਨ ਕੀਤੇ ਸੀ ਜਦ ਤੱਕ ਮੈਨੂੰ ਗਿਆਨ ਹੈ ਬਿਲਕੁਲ ਉਹ ਕਿੰਨੇ ਮੈਚੁਰ ਹੋਏ ਮੈਂ ਆ ਤੁਹਾਨੂੰ ਤੁਸੀਂ ਸ਼ਾਇਦ ਮੈਂ ਫਿਗਰ ਜੇ ਮੈਂ ਦੱਸਣ ਲੱਗ ਜਾਂਦਾ ਟਾਈਮ ਲੱਗ ਜਾਂਦਾ ਇਹਦੇ ਵਿੱਚ ਲਿਖ ਕੇ ਦਿੱਤੀ ਹੋਈ ਅਸੀਂ ITC ਨੇ 727 ਕਰੋੜ ਇਨਫੋਸਿਸ ਨੇ 1032 ਕਰੋੜ ਕਾਰਗਿਲ ਨੇ 70 ਕਰੋੜ ਨੈਰੋਲਕ ਵਾਲਿਆਂ ਨੇ 182 ਕਰੋੜ ਅਲਟਰਾਟੈਕ ਨੇ 540 ਕਰੋੜ ਅਮੁੱਲ ਨੇ 32 ਕਰੋੜ TI ਨੇ 95 ਕਰੋੜ ਅਡਾਨੀ ਨੇ 117 ਕਰੋੜ
ਵਰਧਮਾਨ ਨੇ 239 ਕਰੋੜ, ਰਿਲਾਇੰਸ ਨੇ 1500, ਏਅਰਟੈਲ ਨੇ 1300, ਇਹ ਜਿਹੜੇ ਇਨਵੈਸਟਮੈਂਟ ਹੋਏ ਸੀ ਇਹ ਡਾਕੂਮੈਂਟ ਉਹ ਨੇ। ਔਰ ਮੈਂ ਇੱਕ ਬੇਨਤੀ ਕਰਦਿਆਂ, ਜੇ ਮੰਨ ਲਓ ਅਸੀਂ ਕੁੱਲ ਮਿਲਾ ਕੇ ਇਹ ਕਰੀਏ ਕਿ 1.5 ਲੱਖ ਕਰੋੜ ਰੁਪਏ ਦੇ ਐਗਰੀਮੈਂਟ ਕੀਤੇ ਤੇ ਉਹਦੇ ਚੋਂ 25-30% ਵੀ ਜੇ ਸਹੀ ਸਿਰੇ ਚੜ੍ਹ ਗਏ ਤਾਂ ਵੀ ਤਾਂ ਪ੍ਰਾਪਤੀ ਹੈ ਨਾ। ਅੱਜ ਸਵਾ ਸਾਲ ਦੇ ਵਿੱਚ ਕਿਹੜੀ ਪ੍ਰਾਪਤੀ, ਇੱਕ ਪ੍ਰਾਪਤੀ ਦੱਸ ਦੇਣ ਤੇ ਮੈਂ ਮੰਨ ਲੂੰਗਾ ਵੀ ਸਰਕਾਰ ਰਿਐਕਟ। ਤੁਸੀਂ ਵੀ ਕਹਿ ਰਹੇ ਹੋ ਕਿ ਸਾਰੀਆਂ ਸਰਕਾਰਾਂ ਨੇ ਜਾਂ ਪੋਲੀਟੀਕਲ ਸਿਸਟਮ ਨੇ ਪੰਜਾਬ ਨੂੰ ਪਿੱਛੇ ਕਰਤਾ, ਉਹ ਤਾਂ ਪ੍ਰਾਪਤੀਆਂ ਬੜੀਆਂ ਗਿਣਾ ਰਹੇ ਆ। ਇੱਧਰ ਚਾਵਲਾ ਜੀ ਵੀ ਕਹਿ ਰਹੇ ਕੁਛ ਨਹੀਂ ਹੋ ਰਿਹਾ, ਇਹ ਦੇਖ ਕਿਉਂ ਰਿਹਾ, ਉਹਨਾਂ ਕੋਲ ਤਾਂ ਫੋਟੋਆਂ ਛਪੀਆਂ ਹੋਈਆਂ। ਮੈਂ ਜਿੰਨੀ ਵੀ ਆਪਣੀ ਸਟੇਟਮੈਂਟ ਦਿੱਤੀ ਹੈ, ਮੈਂ ਸਟੇਟਮੈਂਟ ਦਿੱਤੀ ਹੈ, ਮੈਨੇ ਪੋਲੀਟੀਕਲ ਟਾਕ ਨਹੀਂ ਕੀਤੀ, ਉਹ ਦੈਟ ਵਾਸ ਨਾਟ ਮਾਈ ਪੋਲੀਟੀਕਲ ਟਾਕ। ਮੈਂ ਤੁਹਾਡੇ ਤੇ ਨਹੀਂ ਜੀ, ਮਿੱਤਰ ਜੀ ਨੇ ਕੀਤੀ ਸੀ ਥੋੜੀ ਜੀ। ਉਹ ਤੁਹਾਨੂੰ ਲੱਗਾ ਸ਼ਾਇਦ ਮੈਂ ਵੀ ਪੋਲੀਟੀਕਲ ਗੱਲ ਕੀਤੀ ਹੈ, ਨਹੀਂ ਮੈਂ ਤੁਹਾਡੇ ਤੇ, ਮੈਂ ਬਿਜਲੀ ਬਾਰੇ ਕੋਈ ਵਰਡ ਨਹੀਂ ਯੂਜ਼ ਕੀਤਾ। ਮੈਨੂੰ ਪਤਾ ਕਿ ਬਿਜਲੀ ਦੀ ਹਾਲਤ ਆਪਣੀ ਬੜੀ ਖਾਸੀ ਅੱਛੀ ਹੈ। ਮੈਂ ਗੱਲ ਕੀਤੀ ਸੀ ਕਿ ਇੰਡਸਟਰੀ ਜਿਹੜੀ ਆਪਣੀ ਬਿਜਲੀ ਨਹੀਂ ਆਉਂਦੀ ਬਹੁਤ ਘਰਾਂ ਦੇ ਵੈਸ ਸਾਹਿਬ, ਬੜੀ ਦੇਰ ਤੋਂ ਬਹੁਤ ਨਹੀਂ ਆਉਂਦੀ, ਮੈਂ ਵੀ ਨਹੀਂ ਕੀਤੀ ਵੈਸ ਸਾਹਿਬ ਦੇ ਨਾਲ ਕੋਈ ਪੋਲੀਟੀਕਲ ਗੱਲ, ਨਹੀਂ ਮੈਂ ਉਹਨਾਂ ਦੀ ਗੱਲ ਕਰ ਰਿਹਾ, ਬੜੀ ਡੂਮ ਕੀ ਬਹੁਤ ਡੂਮ ਕੀ ਵੈਸ ਸਾਹਿਬ, ਮੈਨੂੰ ਇਸ ਗੱਲ ਦਾ ਜਵਾਬ ਦੇ ਦਿਓ, ਜਿਹੜਾ ਬਰਾੜ ਸਾਹਿਬ ਨੇ ਫੋਟੋਆਂ ਦਿਖਾਈਆਂ ਹੈਗੀਆਂ ਵੀ ਸਾਡੇ ਕੋਲ ਤਾਂ ਇੰਨੀ ਇਨਵੈਸਟਮੈਂਟ ਆਈ ਹੈ, ਉਹ ਕਹਿੰਦੇ ਇਹਨਾਂ ਨੇ ਕੀਤਾ ਕੁਛ ਨਹੀਂ, ਮੈਨੂੰ ਤਾਂ ਸਮਝ ਨਹੀਂ ਆ ਰਹੀ ਫਿਰ ਕਰ ਕੌਣ ਗਿਆ ਤੇ ਨਹੀਂ ਕੌਣ ਕਰ ਰਿਹਾ। ਦੇਖੋ ਗੱਲ ਇਹ ਹੈ ਕਿ ਜਦੋਂ ਫੋਟੋ ਲੱਗਦੀਆਂ ਨਾ, ਉਹ ਹੁੰਦਾ ਜਿਹੜਾ ਐਗਰੀਮੈਂਟ ਹੁੰਦਾ ਐਮਓਯੂ ਹੁੰਦਾ ਕਿਸੇ ਨਾਲ ਵੀ। ਮੈਂ ਉਹੀ ਸਵਾਲ ਕਰਨਾ ਚਾਹਣਾ, ਇੱਕ ਮਿੰਟ, ਮੈਂ ਜਿਹੜੀ ਇਨਵੈਸਟਮੈਂਟ ਮੈਂ ਹੋਈ ਹੈ ਮੈਂ ਉਹਨਾਂ ਦੀ ਜ਼ਿਕਰ ਕੀਤਾ, ਐਮਓਯੂ ਤਾਂ 1.5 ਲੱਖ ਕਰੋੜ ਦੇ ਸੀ, ਮੰਨਦੇ ਆ ਕਿ ਪੂਰੇ ਸਾਰੇ ਦੇ ਸਾਰੇ ਸਿਰੇ ਨਹੀਂ ਹਲੇ ਚੜੇ। ਸਰ ਗੱਲ ਇਹ ਹੈ ਕਿ ਜੇ ਇਹ ਹੋਏ ਆ ਤੇ ਸ਼ਲਾਘਾਯੋਗ ਨੇ, ਇਹਨੂੰ ਅਸੀਂ ਐਪਰੀਸ਼ੀਏਟ ਕਰਦੇ ਹਾਂ, ਪਰ ਮੈਂ ਤੇ ਜਾਣਨਾ ਚਾਹੁੰਦਾ ਕਿ ਫਿਰ ਅਸੀਂ ਇੰਨੇ ਥੱਲੇ ਕਿਉਂ ਚਲੇ ਗਏ, ਫਿਰ ਅਸੀਂ ਇੰਨੇ ਡਾਊਨ ਕਿਉਂ ਚਲੇ ਗਏ। ਮਤਲਬ ਇੰਨੀ ਇਨਵੈਸਟਮੈਂਟ ਬਾਹਰੋਂ ਆਈ ਹੁੰਦੀ ਤੇ ਸਾਡਾ ਰੈਂਕ 20 ਮਾਂ ਨਾ ਜਾਇਆ ਹੁੰਦਾ, ਸਾਡਾ ਰੈਂਕ ਹੈ ਅੱਜ ਚਲੋ 2-4-5-10 ਨੰਬਰ ਥੱਲੇ ਆ ਜਾਂਦਾ। ਰੈਂਕਿੰਗ ਚ ਰਾਜਨੀਤੀ ਤਾਂ ਨਹੀਂ ਹੋਈ ਕੋਈ? ਸਰ ਮੈਂ ਕੁਝ ਨਹੀਂ ਕਹਿ ਸਕਦਾ, ਕਿਉਂ ਨਹੀਂ ਕਹਿ ਸਕਦੇ ਤੁਸੀਂ ਅਰਥਸ਼ਾਸਤਰੀ ਹੋ? ਗੱਲ ਇਹ ਮੈਂ ਨਹੀਂ ਲੈ ਰਿਹਾ, ਮੈਂ ਇਹਦੇ ਉੱਤੇ ਸਟੱਡੀ ਨਹੀਂ ਕੀਤੀ ਇਸ ਕਰਕੇ ਮੈਂ ਕਮੈਂਟ ਨਹੀਂ ਕਰੂੰਗਾ, ਪਰ ਮੈਂ ਆਈ ਵਿਲ ਸ਼ਾਰਟਲੀ ਕਮ ਆਫਟਰ ਮੰਨ ਲੱਗਦਾ ਥੋੜਾ ਬਹੁਤ ਲੱਗਦਾ। ਸਰ ਥੋੜੀ ਮੈਨੂਪੁਲੇਸ਼ਨ ਦੇਖੋ ਹਰ ਜਗ੍ਹਾ ਤੇ ਹੁੰਦੀ ਹੈ, ਇਹਨੂੰ ਕੋਈ ਡਿਜ਼ਾਈਨ ਨਹੀਂ ਕਰਦਾ। ਇੱਕ ਚਾਵਲਾ ਜੀ, ਮਿੱਤਲ ਸਾਹਿਬ ਕਹਿ ਰਹੇ ਸੀਗੇ ਵੀ ਪਹਿਲਾਂ ਜਿਹੜੇ ਬਿੰਦੂ ਹੁੰਦੇ ਆ ਉਹਨਾਂ 'ਤੇ ਗੱਲਬਾਤ ਹੁੰਦੀ ਹੈ ਫਿਰ ਰੈਂਕਿੰਗ ਤਿਆਰ ਹੁੰਦੀ ਹੈ, ਇਹ ਪਹਿਲੀ ਵਾਰੀ ਹੋਇਆ? ਇੰਡਸਟਰੀਸ ਤੋਂ ਪੁੱਛਿਆ ਗਿਆ 78 ਬਿੰਦੂਆਂ 'ਤੇ ਵਪਾਰੀਆਂ ਦੇ ਪ੍ਰਤੀਕਰਮ ਦਿੱਤੇ ਗਏ, ਪਹਿਲੀ ਵਾਰੀ ਹੋਇਆ, ਉਹ ਜਿਹੜੇ ਵਪਾਰੀ ਹੈ ਉਹਨਾਂ ਵਪਾਰੀਆਂ ਦੇ ਵਿੱਚ ਰਾਜਨੀਤੀ ਤਾਂ ਨਹੀਂ ਸੀ ਕੋਈ? ਜਿੱਥੋਂ ਲੈ ਗਏ ਆ ਤਾਂ ਰਾਜਨੀਤੀ ਨਾਲ ਹੀ ਪ੍ਰੇਰਿਤ ਲੈ ਗਏ ਹੈ ਜੀ। ਫਿਰ ਆਪਾਂ ਪੰਜਾਬ ਨੰਬਰ 1 ਮੰਨ ਲਈਏ? ਨਾ, ਪੰਜਾਬ ਨੂੰ ਨਾ ਤਾਂ ਅਸੀਂ ਕਹਿੰਦੇ ਨੰਬਰ 1, ਪਿਛਲੇ ਮੈਨੂੰ ਇਹ ਦੱਸ ਦੇਣ ਕਿ ਪਿਛਲੇ 15 ਸਾਲ 'ਚ ਕਿਹੜੀ ਵੱਡੀ ਇੰਡਸਟਰੀ ਲੱਗੀ ਆ ਜਿਹਨੇ ਕਿ ਛੋਟਾ ਜਾਂ ਸਮਾਲ ਸਕੇਲ ਨੂੰ ਕੰਮ ਦਿੱਤਾ ਇੱਥੇ, ਜਾਂ ਕਿਸੇ ਨੇ ਕੀਤਾ? ਕੋਈ ਵੀ ਦੱਸ ਦੇਣ, ਪਿਛਲੇ ਚਾਹੇ ਅਕਾਲੀ ਭਾਰਤੀ ਜਨਤਾ ਪਾਰਟੀ ਸਰਕਾਰ ਰਹੀ ਹੈ ਉਦੋਂ 10 ਸਾਲਾਂ 'ਚ ਉਹ ਦੱਸ ਦੇਣ ਕੀ ਹੋਇਆ, ਚਾਹੇ ਸਰਕਾਰ ਇਹ ਕਾਂਗਰਸ। ਗੱਲ ਮੈਂ ਕਹਿਣੀ ਹੈ ਕਿ ਜੇ ਹਿਮਾਚਲ ਵਰਗੇ 2 ਵਾਰੀ ਇੰਡਸਟਰੀਅਲ ਬੂਸਟ ਲੈ ਸਕਦੇ ਆ ਯਾਰ, ਪੰਜਾਬ ਨੂੰ 1 ਵਾਰੀ ਵੀ ਨਹੀਂ ਮਿਲ ਸਕਦਾ? ਮੈਂ ਤਾਂ ਸਵਾਲ ਪਹਿਲਾਂ ਕਰ ਚੁੱਕਿਆ, ਸਾਡੇ ਪ੍ਰਧਾਨ ਅਸੀਂ ਕਹਿ ਰਹੇ ਦਿਓ ਵੀ ਦਿਓ, ਦੇ ਆਰ ਪਾਰਟ ਆਫ ਇੰਡੀਆ, ਵੀ ਆਰ ਆਲ ਇੰਡੀਅਨ। ਮੋਦੀ ਜੀ ਆਏ ਸੀ ਤੇ ਪੰਜਾਬ ਨੂੰ ਇਹੀ ਅਨਾਉਂਸ ਕਰਕੇ ਜਾਂਦੇ, ਇਹ ਨਾ ਕਿ ਨੁਕਸ ਕੱਢ ਕੇ ਜਾਂਦੇ, ਆਉਂਦੇ ਉਹ ਆਉਂਦੇ ਤੇ ਕੁਛ ਦੇ ਕੇ ਜਾਂਦੇ, ਇਹ ਨਹੀਂ ਹੈ। ਮੈਂ ਤਾਂ ਕਹਿੰਦਾ ਡਾਕਟਰ ਮਨਮੋਹਨ ਸਿੰਘ ਜਦ ਵੀ ਆਏ ਹੈ ਸ਼ੁਰੂ ਤੋਂ ਹੋ ਗਿਆ, ਸਾਨੂੰ ਬੀਤੇ ਸਾਨੂੰ ਇਹ ਸਭ ਦਿੱਤਾ ਹੀ ਹੈ, ਰੌਲਾ ਪੰਜਾਬ ਨੂੰ, ਪੰਜਾਬ ਨੂੰ ਕੋਈ ਦਿਓ, ਪੰਜਾਬ ਨੂੰ ਕੋਈ ਦਿਓ। ਚਲੋ ਇੱਕ ਛੋਟਾ ਬ੍ਰੇਕ ਲੈਣਾ, ਬ੍ਰੇਕ ਤੋਂ ਵਾਪਸ ਆਵਾਂਗੇ, ਸਵਾਲ ਇਹ ਹੋਵੇਗਾ ਕਿ ਪੰਜਾਬ ਨੂੰ ਵਿਸ਼ੇਸ਼ ਪੈਕੇਜ ਦੀ ਲੋੜ ਹੈਗੀ ਹੈ? ਮੈਨੂੰ ਲੱਗਦਾ ਹੁਣ ਤਾਂ ਪ੍ਰਧਾਨ ਮੰਤਰੀ ਸਾਹਿਬ ਨੂੰ ਖੁਦ ਨੂੰ ਪਤਾ ਹੈਗਾ ਰੈਂਕਿੰਗ ਦੇ ਵਿੱਚ ਪੰਜਾਬ ਇੰਨਾ ਪਿਛੜ ਗਿਆ, ਜੋ ਪ੍ਰਧਾਨ ਮੰਤਰੀ ਸਾਹਿਬ ਆ ਕੇ ਇਹ ਗੱਲ ਕਹਿਣ, ਫਿਰ ਤਾਂ ਪ੍ਰਧਾਨ ਮੰਤਰੀ ਸਾਹਿਬ ਨੂੰ ਪੰਜਾਬ ਦੀ ਬਾਂਹ ਫੜਨੀ ਚਾਹੀਦੀ ਹੈਗੀ ਹੈ। ਅਤੇ ਸਵਾਲ ਇਹ ਹੈਗਾ ਕਿ ਉਸ ਮੰਗ 'ਤੇ ਪੰਜਾਬ ਦੀ ਇਹ ਸਾਰੀ ਸਿਆਸੀ ਜਮਾਤ ਇਕੱਠੀ ਹੋ ਜਾਵੇਗੀ? ਸਵਾਲ ਇਹ ਵੀ ਹੈਗਾ, ਬ੍ਰੇਕ ਤੋਂ ਬਾਅਦ ਆ ਕੇ ਪੁੱਛੂੰਗਾ ਜ਼ਰੂਰ ਕਿ ਨਿਵੇਸ਼ ਕਰਨ ਲਈ ਉੱਤਰ ਭਾਰਤ ਵਿੱਚ ਕਿਹੜੇ ਸੂਬੇ ਦਾ ਮਾਹੌਲ ਸਭ ਤੋਂ ਵੱਧ ਮਫੀਦ ਹੈ? ਇਸ ਸਵਾਲ ਦਾ ਜਵਾਬ ਹਜੇ ਮੈਂ ਲੈਣਾ। ਮਿੱਤਲ ਸਾਹਿਬ, ਇਹ ਜਿਹੜਾ ਰੈਂਕਿੰਗ ਆਈ ਹੈ ਕੀ ਹੈ, ਕੁਝ ਹਿੱਸਾ ਤੁਹਾਡੀ ਸਰਕਾਰ ਵੇਲੇ ਦਾ ਵੀ ਹੈਗਾ ਉਸ ਰੈਂਕਿੰਗ ਦੇ ਵਿੱਚ, ਤੁਹਾਡੀ ਨਾਕਾਮੀ ਕਿੰਨੇ ਕੁ ਪਰਸੈਂਟ ਉਸ ਵਿੱਚ ਮੰਨੀ ਹੈ? ਸਾਡੀ ਨਾਕਾਮੀ ਤਾਂ ਉਹਦੇ 'ਚ ਆ ਨਹੀਂ ਸਕਦੀ, ਕਿਉਂਕਿ ਅਸੀਂ ਤਾਂ ਪਹਿਲੇ ਨੰਬਰ 'ਤੇ ਰੱਖਿਆ ਜਾਂ ਦੂਜੇ ਨੰਬਰ 'ਤੇ ਆਇਆ 2016 'ਚ? ਨਹੀਂ, 2017 ਦੀ ਰੈਂਕਿੰਗ ਹੈ, ਉਹਦੇ ਵਿੱਚ ਕੁਝ ਤੁਹਾਡੀ ਸਰਕਾਰ ਦਾ ਹਿੱਸਾ ਵੀ ਹੈਗਾ। 2017 ਦੇ ਵਿੱਚ ਤਾਂ ਇਲੈਕਸ਼ਨ ਹੋ ਗਿਆ ਸੀ, ਸਰਕਾਰ ਕਾਂਗਰਸ ਦੀ ਆ ਗਈ ਸੀ, ਪਰ ਮੈਂ ਥੋੜ੍ਹਾ ਜਿਹਾ ਤੁਹਾਨੂੰ, ਮੈਂ ਸਾਰਾ ਸੁਣਦਾ ਰਿਹਾ, ਮੈਂ ਥੋੜ੍ਹਾ ਜਿਹਾ ਡਿਫਰੈਂਸ ਕਰਕੇ ਦੱਸਦਾ ਤੁਹਾਨੂੰ। ਰੈਂਕਿੰਗ ਜਿਹੜੀ ਹੈ
फिर मैं दसदा इंडस्ट्री इंडस्ट्रियलिस्ट ने आना इन्वेस्टमेंट करना उहदे वास्ते एक माहौल तैयार करने वास्ते रैंकिंग है। रैंकिंग किस वास्ते है कि जिहड़ा इंडस्ट्रियलिस्ट दी बेसिक नेसेसिटी स्टेट गवर्नमेंट तो है स्टेट दे विदिन स्टेट जिहड़ा जिवें उहदे च लाइसेंसेस मिलने हैं यूटिलाइजेशन सर्टिफिकेट्स मिलने हैं परमिशंस मिलनी है। मैं पहले दस्या सिंगल विंडो सिस्टम पहले कई जगह पर फेल हो चुकिया सी असी सिंगल ऑफिस सिस्टम बनाया सी जिहदे च 16 अलग अलग डिपार्टमेंट के ऑफिसर बैठते सी और उत्थे ही सारिया क्लीयरेंसिस होंदिया सी किसी होर ऑफिस च नहीं सी जाना पैंदा और एक सीनियर ऑफिसर आईएएस रैंक का ऑफिसर उत्ते बैठता सी जिहड़ा कि जे कोई दिक्कत हुंदी सी तां उहनूं सैटल करांदा सी। इह एक माहौल बनाना हुंदा स्टेट गवर्नमेंट ने ताकि इंडस्ट्रियलिस्ट पंजाब स्टेट च आन। ये रैंकिंग उस चीज़ वास्ते देखी जाती है कि क्या तुसी वो जिहड़ियां जरूरतां हैं वो एक्शन पॉइंट वही बनाए उन्होंने कंपटीशन करवाना ना मित्तल साहब मित्तल साहब हेल्दी कंपटीशन कराओ तुसी बाकी सूबियां नूं जे तुसी दिंदे हो विशेष पैकेज पंजाब नूं ही दो फिर हेल्दी कंपटीशन करूगा पंजाब नहीं नहीं पंजाब दे हालात तुहानूं ही पता है तुसी अकाली दल ने मंग छड़ती विशेष पैकेज दी। बराड साहब केबी जी मेरा ख्याल है डायरेक्शन तुसी होर पासे ले जाओ जो साडे कोले मौजूदा स्थिति दे विच हैगा जे असी ओदे च 2015 च रैंकिंग 1 ते रह सकदे आ तुसी इन्हां नूं सवाल तां पुछणा की है तुसी साडे ते वरी आ। मेरा सवाल इह हैगा वी 2015 वेले वी पैकेज जिहड़ा सी हिमाचल कोले रहा ਭਾਵੇਂ ਸਾਡੀ ਐਨਡੀਏ ਗਵਰਨਮੈਂਟ ਵੇਲੇ ਰਿਹਾ ਤੇ ਭਾਵੇਂ ਕਾਂਗਰਸ ਵੇਲੇ ਰਿਹਾ ਦੋਨਾਂ ਸਰਕਾਰਾਂ ਨੇ ਚਲੋ ਮੈਂ ਤੁਹਾਡੀ ਗੱਲ ਤੇ ਆਇਆ ਨਾ ਪੂਰੀ ਗੱਲ ਤਾਂ ਸੁਣ ਲਓ ਨਾ ਜੀ 1 ਮਿੰਟ ਵਿਸ਼ੇਸ਼ ਪੈਗੇ ਨਾ ਰੈਂਕਿੰਗ ਨਾਲ ਕੋਈ ਰੈਂਕਿੰਗ ਦਾ ਕੋਈ ਫਰਕ ਨਹੀਂ ਪੈਣਾ ਵਿਸ਼ੇਸ਼ ਪੈਗੇ ਨਾਲ ਤੁਸੀਂ ਆਪ ਦੀ ਗੱਲ ਕਰ ਲਈ ਮੈਂ ਬਾਅਦ ਚ ਜਵਾਬ ਦਊਂਗਾ ਪਹਿਲਾਂ ਮੈਨੂੰ ਆਪ ਦੋ ਜਵਾਬ ਦੋ ਮੇਰੀ ਇਹ ਬੇਨਤੀ ਹੈਗੀ ਆ ਵੀ ਜੇ 2015 ਦੇ ਵਿੱਚ ਰੈਂਕਿੰਗ 1 ਨੰਬਰ ਦੀ ਰਹਿ ਸਕਦੀ ਸੀ ਤਾਂ ਉਹ ਥੱਲੇ ਕਿਉਂ ਆਈ ਸਵਾਲ ਤਾਂ ਸਾਨੂੰ ਢੂੰਡਣ ਦੀ ਇਹ ਲੋੜ ਹੈ ਨਾ ਪੰਜਾਬ ਸਾਡਾ ਹੈ ਹਾਂ ਸਾਡੀ ਮੰਗ ਹਮੇਸ਼ਾ ਰਹੀ ਹੈ ਕਿ ਜੇ ਤੁਸੀਂ ਜੰਮੂ ਕਸ਼ਮੀਰ ਤੇ ਹਿਮਾਚਲ ਨੂੰ ਦਿੰਨੇ ਆ ਤਾਂ ਪੰਜਾਬ ਨੂੰ ਵੀ ਦੇਣਾ ਚਾਹੀਦਾ ਤੇ ਜਾਂ ਦੋਨਾਂ ਨੂੰ ਨਹੀਂ ਮਿਲਣਾ ਚਾਹੀਦਾ। ਠੀਕ ਹੈ ਸਾਡੀ ਨਹੀਂ ਪੂਰੀ ਹੋਈ ਇਸ ਗੱਲ ਨਾਲ ਕੋਈ ਦੋਰਾ ਨਹੀਂ ਪਰ ਇਸ ਗੱਲ ਦਾ ਉਸ ਰੈਂਕਿੰਗ ਨਾਲ ਕੋਈ ਸੰਬੰਧ ਨਹੀਂ ਤੁਹਾਡੇ ਸਾਹਮਣੇ ਆ 2015 ਚ ਕਿਹੜਾ ਸਾਡੇ ਕੋਲੇ ਕੋਈ ਪੈਕੇਜ ਸੀਗਾ ਜਿਹਦੇ ਨਾਲ ਅਸੀਂ ਤਾਂ ਲੈ ਗਏ ਸੀ ਰੈਂਕਿੰਗ। ਇਸ ਕਰਕੇ ਅਸਲੀਅਤ ਇਹ ਹੈ ਕਿ ਸਰਕਾਰ ਦੀ ਇੱਛਾ ਸ਼ਕਤੀ ਖਤਮ ਹੋਈ ਪਈ ਹੈ। ਸਿਰਫ ਇੱਕੋ ਹੀ ਢੰਡੇਰਾ ਪੱਟਣਾ ਵੀ ਪਿਛਲਿਆਂ ਨੇ ਗਲਤ ਕਰਤਾ ਪਿਛਲਿਆਂ ਨੇ ਲੁੱਟ ਕੇ ਖਾ ਲਿਆ ਪਲਾਨਾ ਕਰ ਲਿਆ ਖਜ਼ਾਨਾ ਖਾਲੀ ਆ ਇਦੋਂ ਇਲਾਵਾ ਕੋਈ ਗੱਲ ਨਹੀਂ। ਬਿਹਤਰ ਕੀਤੇ ਹੋਏ ਕੋਈ 4 ਸਟੈਪ ਤਾਂ ਦੱਸਣਾ ਵੀ ਆਹ ਅਸੀਂ ਕੀਤੇ ਇਹਨਾਂ ਦੇ ਆਹ ਦੱਸ ਦੋ ਉਹਦੇ ਜਵਾਬ ਦੇ ਦੋ ਉਹ ਕਹਿੰਦੇ ਇਹਨਾਂ ਨਾਲ ਕੋਈ ਸੰਬੰਧ ਹੀ ਨਹੀਂ ਰਹਿੰਦੀ ਦਾ ਮੈਂ ਇਹ ਤੇ ਦੱਸਣਾ ਚਾਹੁੰਦਾ ਜੀ ਇਹ ਗੱਲ ਕਰਦੇ ਨੇ ਪਿਛਲੇ 10 ਸਾਲ ਦੀ ਕਿ 10 ਸਾਲ ਦੇ ਵਿੱਚ ਅਸੀਂ ਇਹ ਕਰਤਾ ਸਾਡੀ ਸਰਕਾਰ ਬਣੀ ਨੂੰ ਹੋਇਆ 1.5 ਸਾਲ। ਅੱਛਾ ਉਦੋਂ ਪਹਿਲਾਂ ਜਿਹੜੇ 5 ਸਾਲ ਸੀ ਜਿਵੇਂ ਇਹਨਾਂ ਨੇ ਆਪਣੀ ਗੱਲ ਕਰਾਈ ਮੈਂ ਤੁਹਾਨੂੰ ਗਿਣਾ ਦੇਣਾ ਕਿ ਐਜੂਕੇਸ਼ਨ ਜਦੋਂ ਜਿੱਥੇ ਕਿ ਕਾਲਜ ਲੱਭਦੇ ਨਹੀਂ ਹੁੰਦੇ ਸੀ ਬੱਚੇ ਬਾਹਰ ਜਾਂਦੇ ਹੁੰਦੇ ਸੀ ਲਵਲੀ ਯੂਨੀਵਰਸਿਟੀ ਕੈਪਟਨ ਸਾਹਿਬ ਦੇ ਦੌਰਾਨ ਆਈ ਹੈ ਜੀ ਔਰ ਕਿੰਨੇ ਹੀ ਤੁਹਾਨੂੰ ਮੈਂ ਜਿਹੜਾ ਐਜੂਕੇਸ਼ਨ ਸਿਸਟਮ ਅੱਜ ਆਪਣੇ ਥਾਂ ਥਾਂ 'ਤੇ ਐਡੀਆਂ ਵੱਡੀਆਂ ਯੂਨੀਵਰਸਿਟੀ ਕਾਲਜ ਖੋਲ੍ਹੀਆਂ ਇਹ ਕਾਂਗਰਸ ਦੀ ਵੀ ਦੇਣ ਹੈ। ਅੱਛਾ ਜੇ ਗੱਲ ਆਪਾਂ ਪਿਛਲੇ 5 ਸਾਲ ਦੀ ਇਹਨਾਂ ਨੇ ਜਿਵੇਂ ਕਰੀ ਜਦੋਂ ਇਦੋਂ ਪਹਿਲਾਂ ਵਾਲੇ 5 ਸਾਲ ਸੀ ਉਦੋਂ ਉੱਪਰ ਕਾਂਗਰਸ ਦੀ ਸਰਕਾਰ ਸੀ ਔਰ ਤੁਸੀਂ ਹਮੇਸ਼ਾ ਦੇਖ ਲਿਓ ਬਾਦਲ ਸਾਹਿਬ ਸੁਖਵੀਰ ਜੀ ਜਦੋਂ ਬੁੱਕਾ ਲੈ ਕੇ ਜਾਂਦੇ ਸੀ ਕੁਛ ਨਾ ਕੁਛ ਮਨਮੋਹਨ ਸਿੰਘ ਜੀ ਤੋਂ ਪੰਜਾਬ ਲਈ ਲੈ ਕੇ ਆਉਂਦੇ ਸੀ ਪੰਜਾਬ ਇੰਡਸਟਰੀ ਦਾ ਬਹੁਤ ਜ਼ਿਆਦਾ ਪੈਸਾ ਲਿਆ ਵਿਸ਼ੇਸ਼ ਪੈਕੇਜ ਦਿੱਤਾ ਪੰਜਾਬ ਇੰਡਸਟਰੀ ਦਾ ਮੈਂ ਤੁਹਾਨੂੰ ਦੱਸ ਰਿਹਾ ਕਿ ਇਹਨਾਂ ਮੇਰਾ ਸਵਾਲ ਬੜਾ ਸਿੱਧਾ ਹੁੰਦਾ ਮੈਂ ਸਵਾਲ ਗੋਲ ਮੋਲ ਨਹੀਂ ਕਰਦਾ ਜੀ ਤੁਸੀਂ ਵਿਸ਼ੇਸ਼ ਪੈਕੇਜ ਦਿੱਤਾ ਤੁਹਾਡੀ ਸਰਕਾਰ ਉੱਤੇ ਸੀ ਪੰਜਾਬ ਨੂੰ ਦਿੱਤਾ ਪੰਜਾਬ ਨੂੰ ਬੜੇ ਪੈਕੇਜ ਮਿਲੇ ਆ ਜੀ ਮੈਂ ਇੰਡਸਟਰੀ ਦੇ ਪੈਕੇਜ ਦੀ ਗੱਲ ਕਰ ਰਿਹਾ ਤੁਸੀਂ ਦਿੱਤਾ ਮੈਂ ਇੰਡਸਟਰੀ ਦੀ ਗੱਲ ਨਹੀਂ ਕਰ ਰਿਹਾ ਬਟ ਓਵਰਆਲ ਓਵਰਆਲ ਨਹੀਂ ਦਿੱਤਾ ਦੋਨਾਂ ਸਰਕਾਰਾਂ ਨੇ ਦਿੱਤਾ ਨਾ ਯੂਪੀ ਨੇ ਦਿੱਤਾ ਨਾ ਐਨਡੀਏ ਨੇ ਦਿੱਤਾ ਦੋਨਾਂ ਨੇ ਦਿੱਤਾ ਨਾ ਦੋ ਗੱਲਾਂ ਕੀਤੀਆਂ ਨੇ ਐਜੂਕੇਸ਼ਨ ਦੇ ਵਿੱਚ 14ਵੇਂ ਥਾਂ ਤੇ ਸੀ ਜਦੋਂ ਕੈਪਟਨ ਸਾਹਿਬ ਦੀ ਸਰਕਾਰ ਨੇ 2007 ਦੇ ਵਿੱਚ ਅਸੀਂ ਸਾਂਭੀ ਅਸੀਂ 3ਜੀ ਥਾਂ ਤੇ ਛੱਡ ਕੇ ਗਏ ਹਾਂ। ਹੈਲਥ ਦੇ ਵਿੱਚ 17ਵੀਂ ਥਾਂ ਤੇ ਸਾਨੂੰ ਪੰਜਾਬ ਫੜਾ ਕੇ ਗਏ ਸੀ ਅਸੀਂ 5ਵੀਂ ਥਾਂ ਤੇ ਛੱਡ ਕੇ ਗਏ ਹਾਂ। ਅਗਲੇ ਸਾਲ ਵੇਖ ਲਾਂਗੇ ਜਦੋਂ ਨੂੰ ਰੈਂਕਿੰਗ ਆਊਗੀ ਇਹਨਾਂ ਦੋਵਾਂ ਦੀ ਕੀ ਸਥਿਤੀ ਹੈਗੀ ਹੈ। ਔਰ ਯੂਨੀਵਰਸਿਟੀਆਂ ਦੀ ਗੱਲ ਇਹਨਾਂ ਨੇ ਇਕੱਲੀ ਲਵਲੀ ਖੋਲ੍ਹੀ ਸੀ ਅਸੀਂ 13 ਯੂਨੀਵਰਸਿਟੀਆਂ ਖੋਲ੍ਹੀਆਂ 30 ਨਵੇਂ ਕਾਲਜ ਖੋਲ੍ਹੇ। ਇਸ ਕਰਕੇ ਮੈਂ ਨਹੀਂ ਕਹਿੰਦਾ ਸਵਾਲ ਵੀ ਹੈਗਾ ਪ੍ਰਾਈਵੇਟ ਕਾਰੋਬਾਰ ਕਿੰਨਾ ਹੋ ਗਿਆ ਸਿੱਖਿਆ ਦੇ ਵਿੱਚ ਸਵਾਲ ਇਹ ਵੀ ਹੈਗਾ ਤੁਸੀਂ ਬੈਠੋ ਚਲੋ ਵੱਖਰਾ ਸਵਾਲ ਇਹ ਇੱਕ ਵੱਖਰਾ ਮੁੱਦਾ ਵੱਖਰਾ ਸਵਾਲ ਪਰ ਮੈਂ ਇਹਨਾਂ ਨੇ ਜੇ ਕੋਸ਼ਿਸ਼ ਕੀਤੀ ਤਾਂ ਮੈਂ ਦੱਸਿਆ ਵੀ 14ਵੇਂ ਤੋਂ 3ਜੇ ਥਾਂ ਤੇ ਅਸੀਂ ਲੈ ਕੇ ਆਂਦਾ 14ਵੇਂ ਤੇ ਛੱਡ ਕੇ ਨਹੀਂ ਨਹੀਂ ਠੀਕ ਹੈ ਨਹੀਂ ਕਰ ਰਹੇ ਨਹੀਂ ਮਿੱਤਲ ਸਾਹਿਬ ਮਿਕਸ ਨਹੀਂ ਹੁੰਦਾ ਤਾਂ ਮੈਂ ਕਰ ਰਿਹਾ 1 ਮਿੰਟ ਮੈਂ ਸਿਰਫ ਪੈਕੇਜ ਦੀ ਗੱਲ ਕਰ ਰਿਹਾ ਜੀ ਜੇ ਇੱਕ ਪ੍ਰਾਈਮ ਮਿਨਿਸਟਰ ਇੱਥੇ ਆਉਂਦੇ ਆ ਦੇਖੋ ਪ੍ਰਾਈਮ ਮਿਨਿਸਟਰ ਲਈ ਸਾਰਾ ਜਿਹੜਾ ਹਿੰਦੁਸਤਾਨ ਹੈ ਇੱਕ ਸਮਾਨ ਹੁੰਦਾ ਤੇ ਉਹ ਆ ਕੇ ਸਟੇਜ ਤੇ ਕਹਿੰਦੇ ਨੇ ਪੰਜਾਬ ਤਾਂ ਤੁਹਾਡਾ ਆ ਨੰਬਰ ਤੇ ਚੱਲ ਗਿਆ ਤੇ ਪਿੱਛੇ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਵਾਲੇ ਤਾੜੀਆਂ ਮਾਰ ਰਹੇ ਨੇ ਤੇ ਤੁਹਾਨੂੰ ਚਤਾਨ ਵਾਸਤੇ ਕਹਿ ਕੇ ਰਹੇ ਹੋ ਤੁਸੀਂ ਸਿੱਧੇ ਵੇ ਉੱਠੋ ਨਾ ਤੁਹਾਨੂੰ ਇਹ ਚਾਹੀਦਾ ਨਹੀਂ ਕਿ ਕੁਝ ਲੈਂਦੇ ਨਾਲ ਜੇ ਇੱਥੇ ਆਏ ਸਨ ਸਾਨੂੰ ਮੰਨ ਲੈਂਦੇ ਲੈਂਦੇ ਸਾਨੂੰ ਇਹ ਗੱਲਾਂ ਦਿੰਦੇ ਆ ਪੁਆਇੰਟਾਂ ਤੇ ਕਾਰਵਾਈ ਕਰੋ ਤੁਸੀਂ ਬੋਲਣਾ ਨਾ ਬਰਾਦ ਸਾਹਿਬ ਕੁਝ ਨਹੀਂ ਹੁੰਦਾ ਸਾਰਿਆਂ ਨੂੰ ਬੋਲਣਾ ਹੁੰਦਾ ਤੁਸੀਂ ਬੋਲਣਾ ਨਹੀਂ ਦਾਲ ਤਾਂ ਤੁਸੀਂ ਪੇਸ਼ਰ ਮੰਗੋ ਚਲੋ ਇੱਕ ਵਜਾ ਸੇ ਸੇ ਸਾਡੇ ਕੋਲੇ
ਸਰਕਾਰ ਨਹੀਂ ਹੈਗੀ ਪਰ ਮੈਂ ਬੇਨਤੀ ਕਰਦਿਆਂ ਤੁਹਾਡੇ ਗੱਲ ਪਚ ਨਹੀਂ ਰਹੀ ਤੁਸੀਂ ਤਾਂ 900 ਕੋਈ 1000 ਕਰੋੜ ਰੁਪਏ ਦੀ ਮਾਫੀ ਦਿੱਤੀ ਹੈ ਉਹਨਾਂ ਨੇ 5-5.5 ਹਜ਼ਾਰ ਕਰੋੜ ਰੁਪਇਆ ਕਿਸਾਨਾਂ ਦੀ ਜੇਬ ਚ ਪਾ ਕੇ ਗਏ ਆ ਉਹ ਛੋਟਾ ਪੈਕੇਜ ਹੈ ਇੱਕ ਮਿੰਟ ਉਹਨਾਂ ਨੇ ਤਾਂ ਇਹ ਵੀ ਕਿਹਾ ਸੀ ਕਰਜ਼ਾ ਮਾਫ ਕਰਾਂਗੇ ਸਵਾਮੀਨਾਥਨ ਕਮਿਸ਼ਨ ਰਿਪੋਰਟ ਲਾਗੂ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਹੋ ਗਈ ਹੈ ਕੇਬੀ ਜੀ ਤੁਸੀਂ ਗਲਤ ਐਂਗਲ ਨਾ ਲਓ ਮੈਂ ਤੁਹਾਨੂੰ ਦੱਸਾਂ ਜਿਹੜਾ ਭਾਅ ਬੰਨਣ ਦੇ ਵਿੱਚ 100% ਪਤਾ ਇਨਪੁਟ ਕੋਸਟ ਕਿੰਨੀ ਪੈਂਦੀ ਝੋਨੇ ਦੀ ਪੰਜਾਬ ਦੇ ਵਿੱਚ ਬਰਾੜ ਸਾਹਿਬ 2200 ਰੁਪਏ ਬਰਾੜ ਸਾਹਿਬ ਕਰਾਂਗੇ ਨਾ ਡਿਬੇਟ ਵਕਰੀ ਕਰਾਂਗੇ ਇੰਦੇ ਜਿਹੜਾ ਭਾਅ ਬੰਨਣ ਦਾ ਫਾਰਮੂਲਾ ਉਹਦੇ ਤੇ ਉਹ 100% ਲਾਗੂ ਹੋ ਗਈ ਹੈ ਭਾਵੇਂ ਕੱਲੇ ਕੱਲੇ ਤੇ ਕਰੇ ਕਰਮਾ ਪ੍ਰੋਗਰਾਮ ਜਸੇ ਸਿੰਘ ਪੰਜਾਬ ਦੀ ਰੈਂਕਿੰਗ ਸਿਰਫ ਵਿਸ਼ੇਸ਼ ਪੈਕੇਜ ਦੇ ਆਧਾਰ ਤੇ ਸੁਧਰ ਸਕਦੀ ਹੈ ਜੋ ਪੰਜਾਬ ਦੀ ਡੋਮੈਸਟਿਕ ਇੰਡਸਟਰੀ ਹੈ ਜਿਹੜੀ ਇਸ ਵਕਤ ਸਫਰ ਕਰ ਰਹੀ ਹੈ ਕੀ ਹੈ ਉਸ ਨੂੰ ਸੁਧਾਰਨ ਲਈ ਕੋਈ ਪਹਿਲ ਕਰਨ ਲਈ ਤਿਆਰ ਨਹੀਂ ਹੈ ਦੇਖੋ ਪਹਿਲਾਂ ਤਾਂ ਮੇਰੀ ਬੇਨਤੀ ਹੈ ਕਿ ਬਰਾੜ ਸਾਹਿਬ ਥੋੜ੍ਹਾ ਜਿਹਾ ਮਤਲਬ ਸੁਣਨ ਦੀ ਵੀ ਸ਼ਮਤਾ ਰੱਖਣ ਠੀਕ ਹੈ ਨਾ ਅਸੀਂ ਜਦ ਤੁਸੀਂ ਬੋਲਦੇ ਹੋ ਅਸੀਂ ਵਿੱਚ ਨਹੀਂ ਟੋਕਦੇ ਹੁਣ ਜਿਵੇਂ ਪਹਿਲੀ ਗੱਲ ਤਾਂ ਬਰਾੜ ਸਾਹਿਬ ਨੇ ਜਿਹੜੀ ਦੱਸੀ ਕਿ ਵੀ ਇੱਥੇ ਇੰਡਸਟਰੀਜ਼ ਬਾਰੇ 60,000 ਕਰੋੜ ਦਾ ਸੀਗਾ ਅਤੇ ਮੈਂ ਥੋੜ੍ਹਾ ਅੰਦਾਜ਼ਨ ਜਿਹਾ ਕੀਤਾ ਕਿ 5,000 ਕਰੋੜ ਦਾ ਸ਼ਾਇਦ ਇਹ ਕਹਿ ਰਹੇ ਕਿ ਵੀ ਆਇਆ 60,000 ਕਰੋੜ ਦੇ MOU ਕਰਕੇ ਨਹੀਂ ਉਹ ਤੋਂ ਬਾਅਦ ਇਹਨਾਂ ਨੇ ਕਿਹਾ ਇਕੱਠੇ 1.5 ਲੱਖ ਕਰੋੜ ਦੇ ਦੇਖੋ ਕੋਈ ਵੀ ਸਰਕਾਰ ਆਵੇ ਕੋਈ ਵੀ ਭਾਵੇਂ ਭਾਜਪਾ ਦੀ ਭਾਵੇਂ ਆਮ ਆਦਮੀ ਪਾਰਟੀ ਦੀ ਭਾਵੇਂ ਕਾਂਗਰਸ ਦੀ ਹਮੇਸ਼ਾ ਬਿਜ਼ਨਸ ਕੋਈ ਨਾ ਕੋਈ ਉੱਥੇ ਇਨਵੈਸਟਮੈਂਟ ਹੁੰਦੀ ਹੁੰਦੀ ਹੈ ਰੋਡਸ ਵੀ ਬਣਦੀਆਂ ਬਣਦੀਆਂ ਕੋਈ ਵੀ ਇਹੋ ਜਿਹੀ ਉਹ ਮੈਂ ਕਹਿੰਦਾ ਜਿਹੜੀ ਸਰਕਾਰ ਰੋਡਸ ਨਾ ਬਣਾਏ ਜਾਂ ਕੁਛ ਪਰਸੈਂਟ ਵੀ ਨਹੀਂ ਕਰ ਸਕੀ ਨਾ ਤੇ ਉਹ ਮਤਲਬ ਉਸ ਤੋਂ ਨਿਕੰਮੀ ਸਰਕਾਰ ਕੋਈ ਨਹੀਂ ਹੈ ਸੋ ਇਹ ਨਹੀਂ ਗੱਲ ਕਿ ਤੁਸੀਂ 60,000 ਕਰੋੜ ਦਾ ਵਾਅਦਾ ਕਰਕੇ 5,000 ਕਰੋੜ ਦਾ ਇੱਕ ਇੱਥੇ ਕਿਤਾਬ ਤੁਸੀਂ ਦਿਖਾ ਰਹੇ ਹੋ ਸਾਬਕਾ ਸੀਐਮ ਸਾਬਕਾ ਡਿਪਟੀ ਸੀਐਮ ਦੀ ਫੋਟੋ ਹੈ ਠੀਕ ਹੈ ਮੇਰੀ ਬੇਨਤੀ ਹੈ ਪਲੀਜ਼ ਸੁਣ ਲਓ ਠੀਕ ਹੈ ਤੁਸੀਂ ਇਸ ਡਾਕੂਮੈਂਟ ਦੇ ਬੇਸ ਤੇ ਕਰ ਰਹੇ ਹੋ ਜੋ ਸਰਕਾਰ ਨੇ 9 ਸਾਲ ਦਾ ਤੁਹਾਡਾ ਕੰਮ ਕੀਤਾ ਉਹ ਤੁਸੀਂ ਸਰਕਾਰ ਵੱਲੋਂ ਪੇਸ਼ ਕੀਤਾ ਹੁਣ 2014 ਦੇ ਵਿੱਚ ਅਖਬਾਰਾਂ ਨੇ ਦੱਸਿਆ ਕਿ 19,000 ਫੈਕਟਰੀਆਂ ਦਾ ਪਲਾਇਨ ਹੋਇਆ ਪੰਜਾਬ 'ਚ 2014 'ਚ ਠੀਕ ਹੈ ਨਹੀਂ ਨਹੀਂ ਮੈਂ ਤੁਹਾਨੂੰ ਦੱਸ ਦੂੰ ਉਹ ਦੇ ਦੂੰਗਾ ਲਿੰਕ ਦੇ ਦੂੰਗਾ ਹੋਰ ਦੱਸੋ ਠੀਕ ਹੈ ਨਾ 19,000 ਫੈਕਟਰੀਆਂ ਦਾ ਪਲਾਇਨ ਹੋਇਆ ਉਹਦੇ ਬਾਵਜੂਦ ਇਹ ਕਹਿ ਰਹੇ ਕਿ ਦੇਖੋ ਹੈ ਹੀ ਨਹੀਂ ਸੀ ਜੀ 4,909 ਤਾਂ ਯੂਨਿਟ ਸੀ ਕਿ ਮੈਂ ਸਵਾਲ ਕੀਤਾ ਇੱਕ ਵਾਰ ਚਰਚਾ ਸਮਾਪਤ ਕਰ ਰਹੀ ਹਾਂ ਮੈਂ ਆਖਰੀ ਪੜਾਅ ਹੁਣ ਹੁਣ ਮੈਂ ਸਵਾਲ ਕੀਤਾ ਸੀਗਾ ਪੰਜਾਬ ਦੀ ਰੈਂਕਿੰਗ ਵਿਸ਼ੇਸ਼ ਪੈਕੇਜ ਤੇ ਟਿਕੀ ਹੋਈ ਹੈ ਦੇਖੋ ਵਿਸ਼ੇਸ਼ ਪੈਕੇਜ ਜੋ ਹੈ ਇਟ ਇਜ਼ ਵਨ ਆਫ ਦੀ ਇੰਪੋਰਟੈਂਟ ਫੈਕਟਰਸ ਮੇਨ ਗੱਲ ਇਹ ਹੈ ਕਿ ਵੀ ਬਜਾਏ ਕਿ ਪੰਜਾਬ ਦੀ ਤਰਸਯੋਗ ਹਾਲਾਤਾਂ ਦੇ ਉੱਪਰ ਹਸਨ ਦੇ ਜਾਂ ਟਿੱਪਣੀਆਂ ਦੇਣ ਦੇ ਪੋਲੀਟੀਕਲ ਇਸ ਵੇਲੇ ਸਾਰੀਆਂ ਪਾਰਟੀਆਂ ਨੂੰ ਰਲ ਕੇ ਕਹਿਣਾ ਚਾਹੀਦਾ ਸੈਂਟਰ ਨੂੰ ਠੀਕ ਹੈ ਮਿੱਤਲ ਸਾਹਿਬ ਦਾ ਹੁਣ ਦੇਖੋ ਮਿੱਤਲ ਸਾਹਿਬ ਨੇ ਜਵਾਬ ਨਹੀਂ ਦਿੱਤਾ ਤੁਸੀਂ ਕਿਹਾ ਚਾਹੀਦਾ ਪੰਜਾਬ ਨੂੰ ਪਰ ਉਹਨਾਂ ਨੇ ਗੱਲ ਗੋਲ ਕਰਤੀ ਪੰਜਾਬ ਨੂੰ ਚਾਹੀਦਾ ਹਿਮਾਚਲ ਇੱਕ ਮਿੰਟ ਹਿਮਾਚਲ ਨੂੰ ਦੇ ਸਕਦੇ ਤੇ ਪੰਜਾਬ ਨੂੰ ਕਿਉਂ ਨਹੀਂ ਦੇ ਸਕਦੇ ਮਿੱਤਲ ਸਾਹਿਬ ਹੁਣ ਜਵਾਬ ਦੇ ਦਿਓ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਵਿਸ਼ੇਸ਼ ਪੈਕੇਜ ਤੇ ਜਵਾਬ ਦੇ ਦਿਓ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਕਿ ਜਿਹੜੇ ਪੈਕੇਜ ਦੀਆਂ ਗੱਲਾਂ ਕਰਦੇ ਹੋ ਰੋਡ ਇਨਫਰਾਸਟ੍ਰਕਚਰ ਕਿਸੇ ਵੀ ਇੰਡਸਟਰੀ ਵਾਸਤੇ ਕਿਸੇ ਵੀ ਬਿਜ਼ਨਸ ਵਾਸਤੇ ਬਹੁਤ ਜ਼ਰੂਰੀ ਹੈ ਕੇਂਦਰ ਸਰਕਾਰ ਨੇ ਪੰਜਾਬ ਨੂੰ ਪਿਛਲੇ 4 ਸਾਲਾਂ 'ਚ 40,000 ਕਰੋੜ ਰੁਪਇਆ ਇਨਫਰਾਸਟ੍ਰਕਚਰ ਦੇ ਕਰਨ ਵਾਸਤੇ ਦਿੱਤਾ ਤੁਸੀਂ ਵਕੀਲ ਮਿੱਤਲ ਸਾਹਿਬ ਪੰਜਾਬ ਦੇ ਕਮੈਂਟ ਆਏ ਆ ਕਿ ਸਰਕਾਰਾਂ ਨੂੰ ਖੱਡੇ ਦੇਖਦੇ ਨਹੀਂ ਪਏ ਟੋਏ ਦੇਖਦੇ ਨਹੀਂ ਪਏ ਤੁਸੀਂ ਜਵਾਬ ਮੰਗਿਆ ਸੁਪਰੀਮ ਕੋਰਟ ਨੇ ਤੁਸੀਂ ਸੜਕਾਂ ਦੀ ਗੱਲ ਕਰਦੇ ਹੋ ਤੁਸੀਂ ਮੇਰੇ ਨਾਲ ਚੱਲੋ ਮੈਂ ਤੁਹਾਨੂੰ ਦਿਖਾਣਾ ਕੱਲ ਮੈਂ ਮਲੋਟ ਤੱਕ ਜਾ ਕੇ ਆਇਆ ਤੁਸੀਂ ਸੜਕ ਦੇ ਵਿੱਚ ਖੱਡਾ ਲੱਭ ਲਓ ਉੱਥੇ ਕਿੱਥੇ ਹੈ ਸਿਮੈਂਟਡ ਰੋਡ ਵਾਲੇ ਪਤਾ ਕੀ ਕਹਿੰਦੇ ਸੀ ਮਲੋਟ ਵਾਲੇ ਕਿਤੇ ਦੀ ਮਿੱਤਲ ਸਾਹਿਬ ਪਤਾ ਮੈਂ ਕਿਹਾ ਰੋਡ ਆਇਆ ਮਲੋਟ ਸਾਡਾ ਸੋਨਾ ਬਹੁਤ ਸੜਕ ਜਿੱਧਰ ਮਰਜੀ ਦੇਖ ਲਓ ਜਿੰਨੇ ਫਲਾਈਓਵਰ ਜਿੰਨਾ ਅੰਡਰਪਾਸ ਜਿੰਨੇ ਇਸ ਸਰਕਾਰ ਦੇ ਦੌਰਾਨ ਬਣੇ ਪੰਜਾਬ ਦੇ ਵਿੱਚ ਸੜਕਾਂ ਦਾ ਜਾਲ ਇਸ ਤੋਂ ਵਧੀਆ ਕਦੇ ਨਹੀਂ ਸੈਂਟਰ ਗਵਰਨਮੈਂਟ ਦੇ ਦਿੱਤੇ ਸਾਰੇ ਸੈਂਟਰ ਗਵਰਨਮੈਂਟ ਨੇ 40,000 ਕਰੋੜ ਰੁਪਏ ਸੈਂਟਰ ਗਵਰਨਮੈਂਟ ਦਾ ਥੈਂਕ ਯੂ ਕਰਦੇ ਹਾਂ ਅਸੀਂ ਸੈਂਟਰ ਗਵਰਨਮੈਂਟ ਵਿਸ਼ੇਸ਼ ਪੈਕੇਜ ਦੇ ਦੇ ਪੰਜਾਬ ਨੂੰ ਲੈ ਦਿਓ ਨਾ ਤੁਸੀਂ ਪੰਜਾਬੀ ਪੈਕੇਜ ਦੀ ਜਦੋਂ ਗੱਲ ਆਏਗੀ ਉੱਥੇ ਦੇਖਣਗੇ ਕਰਨਗੇ ਕੰਸੀਡਰ ਉਹ ਤਾਂ ਮਨਾ ਕਰਤਾ ਨਾ ਸਰ ਹਿਮਾਚਲ ਨੂੰ ਦੇਤਾ ਵਿਸ਼ੇਸ਼ ਪੈਕੇਜ ਚਾਹੀਦਾ ਪੰਜਾਬ ਨੂੰ ਉਸ ਤੋਂ ਬਿਨਾ ਰੈਂਕਿੰਗ ਪੰਜਾਬ ਦੀ ਸੁਧਰ ਨਹੀਂ ਸਕਦੀ ਮੈਂ ਜ਼ਰੂਰ ਕਿਹਾ ਸੀ ਕਿ ਵੀ ਪੈਕੇਜ ਮਿਲਣਾ ਚਾਹੀਦਾ ਅਗਰ ਤੁਸੀਂ ਅੱਗ ਸੁਲਗਾਈ ਹੈ ਤੇ ਉਹਦੇ 'ਚ ਤੁਸੀਂ ਉਹਨੂੰ ਫਿਊਲ ਨਹੀਂ ਦਿਓਗੇ ਉਹ ਆਪਣਾ ਐਨਰਜੀ ਜਨਰੇਟ ਨਹੀਂ ਕਰ ਸਕਦੀ ਇਹ ਐਟਮੋਸਫੀਅਰ ਕ੍ਰੀਏਟ ਕਰਨ ਵਾਸਤੇ ਹੁੰਦੇ ਨੇ ਪੈਕੇਜ ਤਾਂ ਕਿ ਪਤਾ ਲੱਗੇ ਆਲ ਓਵਰ ਵਰਲਡ ਇਨਵੈਸਟਰਸ ਨੂੰ ਕਿ ਵੀ ਪੰਜਾਬ ਦੀ ਹਮਾਇਤ 'ਤੇ ਸੈਂਟਰ ਗੌਰਮੈਂਟ ਹੈਗੀ ਹੈ ਪੈਕੇਜ ਦਾ ਮਤਲਬ ਹੋ ਗਿਆ ਸਬਸਿਡਾਈਜ ਟੈਕਸ ਰਿਬੇਟ ਮਿਲਣਗੇ ਉਸ ਤੋਂ ਬਾਅਦ ਡਿਫਰੈਂਟ ਜਿੱਦਾਂ ਕਹਿਤਾ ਵਨ ਆਫਿਸ ਸੈਟ ਕਿ ਵੀ 16 ਸਰਵਿਸਿਸ ਫਰੋਮ ਵਨ ਆਫਿਸ ਇਹੋ ਜਿਹੀਆਂ ਫੈਸਿਲਿਟੀਜ਼ ਪ੍ਰੋਵਾਈਡ ਕਰਨ ਵਾਸਤੇ ਔਰ ਇੱਕ ਗੱਲ ਹੋਰ ਹੈ ਕਿ ਦੇਰ ਇਜ਼ ਨੀਡ ਟੂ ਮੋਡੀਫਾਈ ਜਿਹੜੇ 172 ਪੁਆਇੰਟਸ ਨੇ ਕਿਉਂਕਿ ਦੇ ਆਰ ਨਾਟ ਪ੍ਰੋਪਰਲੀ ਡਿਸਬਰਸਡ
ਉਹ ਮੋਰ ਐਗਰੀਕਲਚਰਲ ਬੇਸਡ ਨੇ, ਮੋਰ ਲੈਂਡ ਬੇਸਡ ਨੇ, ਜਦਕਿ ਉਹਦੇ ਵਿੱਚ ਇੰਡਸਟਰੀ ਦਾ ਵੀ ਉਹਨਾਂ ਰੋਲ ਚਾਹੀਦਾ, ਐਗਰੀਕਲਚਰ ਇੰਡਸਟਰੀ ਟਰਸ਼ਰੀ ਸੈਕਟਰ ਤਿੰਨੋਂ ਸੈਕਟਰ ਜਿਹੜੇ ਨੇ। ਮੈਨੂੰ ਇਹ ਦੱਸ ਦਿਓ ਨੌਰਥ ਇੰਡੀਆ ਦੇ ਵਿੱਚ ਨਿਵੇਸ਼ ਕਰਨ ਲਈ ਸਭ ਤੋਂ ਵਧੀਆ ਸੂਬਾ ਕਿਹੜਾ ਨੌਰਥ ਇੰਡੀਆ ਦੇ ਵਿੱਚ? ਦੇਖੋ ਜੀ, ਮੇਰੇ ਵਾਸਤੇ ਨੌਰਥ ਇੰਡੀਆ ਸਾਰਾ ਹੀ ਆਪਣਾ ਹੀ ਹੈ, ਪਰ ਮੈਂ ਫੀਲ ਕਰਦਾ ਜੋ ਆਪਣੀ ਪੁਰਾਣੀ ਹਿਸਟਰੀ ਹੈ ਉਹਦੇ 'ਚ ਪੰਜਾਬ ਨੇ ਬਹੁਤ ਐਕਸੈਲ ਕੀਤਾ, ਬਹੁਤ ਐਕਸੈਲ ਕੀਤਾ। ਹਰਿਆਣੇ ਨੇ ਪੰਜਾਬ ਨੂੰ ਫੋਲੋ ਕੀਤਾ, ਹਿਮਾਚਲ ਨੇ ਵੀ ਫਿਰ ਫੋਲੋ ਕਰਨਾ ਸ਼ੁਰੂ ਕਰ ਦਿੱਤਾ। ਹਰਿਆਣਾ ਅੱਗੇ ਜਾ ਰਿਹਾ ਹੁਣ ਤਾਂ ਸਰ, ਹਰਿਆਣਾ ਜਾ ਰਿਹਾ ਕਿਉਂਕਿ ਉੱਥੇ ਪੋਲੀਟੀਕਲ ਅਪਹੀਵਲ ਨਹੀਂ ਹੈ, ਉੱਥੇ ਟੈਰਰਿਜ਼ਮ ਨਹੀਂ ਹੈ, ਉੱਥੇ ਡਰੱਗ ਐਡਿਕਸ਼ਨ 'ਤੇ ਕਾਫੀ ਕੰਟਰੋਲ ਹੈ, ਉੱਥੇ ਇੰਡਸਟਰੀਅਲਿਸਟ ਨੂੰ ਵੀ ਸਹੂਲਤਾਂ ਨੇ, ਬਾਕੀ ਸਾਰੀਆਂ ਗੱਲਾਂ ਤਾਂ ਹੋ ਗਈਆਂ। ਪਰ ਮੋਦੀ ਸਾਹਿਬ ਇਹ ਵੀ ਕਹਿ ਗਏ ਕਿ ਹਰ ਪੰਜਾਬੀ ਜਿਹਨੇ ਦੇਸ਼ਾਂ ਵਿਦੇਸ਼ਾਂ ਚ ਵੀ ਝੰਡੇ ਗੱਡੇ ਆ, ਇਹਨਾਂ ਦੀ ਸਰਾਹਣਾ ਕਰਨੀ ਬਣਦੀ, ਉਹ ਤਾਂ ਸਰਾਹਣਾ ਵੀ ਕਰਕੇ ਗਏ ਆ ਨਾ, ਕੱਲੀ ਨੈਗੇਟਿਵ ਗੱਲ ਨਾ ਚੱਲੇ। ਚਲੋ ਠੀਕ ਹੈ ਚਾਵਲਾ ਜੀ, ਤੁਹਾਡਾ ਬਹੁਤ ਧੰਨਵਾਦ, ਅਰਵਿੰਦ ਮਿੱਤਲ ਸਾਹਿਬ ਤੁਹਾਡਾ ਬਹੁਤ ਧੰਨਵਾਦ, ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ। ਪਰ ਸਵਾਲ ਇੱਕੋ ਹੀ ਹੈਗਾ ਕਿ ਮੌਜੂਦਾ ਸਰਕਾਰ ਜਿਹੜੀ ਪੰਜਾਬ ਦੇ ਵਿੱਚ ਬੈਠੀ ਹੈ, ਕੀ ਹੈ ਉਹ ਆਪਦੀ ਜ਼ਿੰਮੇਵਾਰੀ ਤੋਂ ਪੱਲਾ ਨਹੀਂ ਝਾੜ ਸਕਦੀ, ਉਹਨੂੰ ਵੀ ਡੋਮੈਸਟਿਕ ਇੰਡਸਟਰੀ 'ਤੇ ਕੰਮ ਕਰਨਾ ਪਵੇਗਾ, ਜਿਹੜੀਆਂ ਅਲਾਮਤਾਂ ਪੰਜਾਬ ਨਾਲ ਜੁੜੀਆਂ ਉਹਨੂੰ ਦੂਰ ਕਰਨਾ ਪਵੇਗਾ, ਉਹ ਮਾਹੌਲ ਹੈ ਜਿਹੜਾ ਸਾਜ਼ਗਾਰ ਤਿਆਰ ਕਰਨਾ ਪਵੇਗਾ, ਤਾਂ ਹੀ ਪੰਜਾਬ ਵਿੱਚ ਨਿਵੇਸ਼ ਹੋਵੇਗਾ। ਗੱਲਾਂ ਬਾਤਾਂ ਨਾਲ ਕੁਛ ਨਹੀਂ ਹੋਣਾ, ਜੇ ਪ੍ਰਧਾਨ ਮੰਤਰੀ ਸਾਹਿਬ ਉੱਥੇ ਬਿਆਨ ਦਿੰਦੇ ਹੈਗੇ ਆ, ਤਾਂ ਪ੍ਰਧਾਨ ਮੰਤਰੀ ਸਾਹਿਬ ਨੂੰ ਚਾਹੀਦਾ ਜੇ ਪੰਜਾਬ ਪਛੜਿਆ ਹੈਗਾ ਤਾਂ ਪੰਜਾਬ ਦੀ ਮਦਦ ਕੀਤੀ ਜਾਵੇ, ਕਿਉਂਕਿ ਸਿਆਸਤ ਤਾਂ ਹੁੰਦੀ ਹੈ ਇਲਜ਼ਾਮਾਂ ਦੇ ਲਈ, ਪਰ ਜੇ ਹਕੀਕਤ ਦੀ ਜ਼ਮੀਨ 'ਤੇ ਪੰਜਾਬ ਨੂੰ ਫਿਰ ਖੁਸ਼ਹਾਲ ਬਣਾਉਣਾ, ਫਿਰ ਪੰਜਾਬ ਨੂੰ ਵਿਸ਼ੇਸ਼ ਪੈਕੇਜ ਦੇਣਾ ਪਵੇਗਾ, ਤਾਂ ਹੀ ਪੰਜਾਬ ਵਪਾਰ ਵਿੱਚ ਕੈਪਟਨ ਬਣ ਸਕਦਾ। ਬਹੁਤ ਧੰਨਵਾਦ।